जी थोड़ा सारिआं दा सांझा थोड़े लई अज फिर हाजर हाँ हर मंगलवार की तरह ते थोड़े सारे दर्शकों नूं देख रहा जस टीवी देख रहे दर्शकों जिमी बराब लो सत श्री अकाल। आपां फिर अज गल करांगे कम्यूनिटी दी कुछ इधर दी ते कुछ इंडिया दी जिहड़ा रलवा मिलवा प्रोग्राम है वो दसांगे कि कोरोना बारे हुण जो अमेरिका दे विच यूएस दे विच आपां की प्रोसीड कीता और जिहड़ी साडी इंडियन एपल्स दी कम्यूनिटी आ जिथों आपां हर मंगलवार लाइव करदे हां उन्हां नूं भी जरूर इनफॉर्मेशन पहुँचावांगे कि जिस ने ये हाले तक इस मेडिसिन का लाहा नहीं लिया वो जरूर लवे क्योंकि ये बहुत ही फायदेमंद दिखाई देख रही है कि काफ़ी लोगों को फायदा भी होया कि जड़ा करोना दे पॉजिटिव होने का रेशियो से वो काफ़ी थले आ गया स्पेशली यूएस दे विच क्योंकि जी साढ़े दी थी गवर्नमेंट सी जो बाइडन साहब की गवर्नमेंट उन्होंने बड़ा ही पुश किया है इस वैक्सीन हर जगह पर पहुँचाने का जिहड़ा बहुत ही बड़ा सक्सैस उन्होंने रहा है ऑलमोस्ट मैं कहूँगा कि 95% सक्सैस रेट जिहड़ा उन्होंने मिलया है वैक्सीन को हर घर घर में पहुँचाने का। जे हुण तक किसी ने नहीं वैक्सीन ली मैनू लगता कि उन्होंने आपका निजी जिहड़ा कसूर होगा कि वह नहीं पहुँच सके क्योंकि हुण यूएस दे विच कोई ऐसा क्लिनिक नहीं है जां ऐसा हॉस्पिटल नहीं है जां कोई ऐसी बंदिश नहीं है कि तुसीं ये जड़ी वैक्सीन या नहीं लवा सकते क्योंकि हर एक दे लिए खोली हुई है छोटे बच्चे तो लैके बड़े बुजुर्गों तक हर एक बंदे ने वैक्सीन लिए ओपन है। और मैं रेकमेंड करूँगा इस जस टीवी दे माध्यम राही कि तुसी जरूर ये वैक्सीन का लाहा लो जरूर लवाओ क्योंकि जे थोनू करोना नहीं भी होया तो थोड़े चांसिस जड़े आ वैक्सीन तो बाद बहुत ही जीरो हो जाएंगे। दूसरी जड़ी खुशी की गल है कि बाइडन एडमिनिस्ट्रेशन ने यह कहता कि जे सारा कुछ सही चलता रहा जुलाई 4 है जो बड़ा बड़ा दिन होंदा है अमेरिका दे विच यूएस दे विच बड़ा बड़ा दिन है क्योंकि इंडिपेंडेंस डे होंदा है जुलाई 4 के असी उस दिन सारी पब्लिक नू वैक्सीन लवा के वो जिहड़ा जुलाई 4 है पहला की तरह धूमधाम खुल के मनाना चाहते हैं। मैनू लगता कि यह सुपना उन्हों का जरूर पूरा होगा क्योंकि जेडे जिनी फैसट और जिनी स्पीड के नाल वैक्सीन लगाई जा रही है हर CVS च अवेलेबल आ इतने तक कि कोई छोटे जोड़े क्लीनिक आ उन्होंने भी हूँ वालमार्ट वगैरह या जोड़े लोकल स्टोर इंडियाना के क्रोगर वगैरह उन्होंने भी वो अवेलेबल कर रहे हैं नहीं तो हर हॉस्पिटल तुम कितने भी जाओ तो काफ़ी जगह पर उन्हें ड्राइव थ्रू भी खोली हुई है कि जो टाइम घट्ट तो ड्राइव थ्रू भी लवा सकते हो। ये दो टीके ने और दो तरह की वक्री मेडिसिन वह कोई एडा वा साइड इफेक्ट नहीं है साडे फैमिली दे विच काफ़ी 99% नू लग चुकी है वो ज़्यादा तो ज़्यादा जरा साइड इफेक्ट देखने को मिले कि बहुत थोड़ी जी आर्म जी थोड़ी सोर होंगी है जो उस तो थोड़ा जहा ज़्यादा जरा किसी वैसे 100 के बच्चों 5 बंद बुखार चढ़िया नहीं तो यदा ऑलमोस्ट नथिंग साइड इफेक्ट है तो वह जो बचाव है वह तुम खुल के पब्लिक में जा सकते हो स्टोर पर जा सकते हो इतने तक भी कहन लग पे कि मास्क भी तुम हटा सकते हो कि जी वैक्सीन है वो वधिया है तुम लवाओगे तो वह बेनीफिट काफ़ी बड़ा है जिते तक जिन्हें जिन्हें ना भी गल की। ये जरूरी नहीं कि इंडियन वास्ते काफ़ी अमेरिकन के नाल भी मेलजोल है काफ़ी मैक्सीकन के नाल मेलजोल है वो काफ़ी पब्लिक से आप पद्धर से जाके देखा कि जिन्हें जिन्हें वैक्सीन लवाई है नंबर एक तो मैं कहूँगा कि उन्होंने जो मन का डर से वो जरा 15% वो हट गया कि वैक्सीन लगी हुई है और दूसरा बाकी का जो 85% डर है वो जरा वैक्सीन है वो कारण वो खत्म हो गया इस करके कि आपू डरन की जरूरत नहीं बीमारी तो लड़न की जरूरत है कोई बड़ी गल नहीं है कि तुम हूँ नॉर्मल रेमडिया भी हैं घर के कोई हार्ड टी हो गई या हार्ड कॉफी हो गई ता कि जो साढ़े गले का वायरस है वायरस जो है वह गले थ्रू मोस्टली ट्रांसपोर्ट होंगे है और गले थ्रू होकर थोड़ी लंग्स में जाता है। जे तुसी थोड़ा जिहा ध्यान रखो कि कोई भी जड़ी चीज़ है उन्होंने ठंडी जड़ी चीज़ है अवॉइड करिए ठंडा सोडा होवे जां बर्फ होवे जां ठंडा पानी होवे उन्होंने जो अवॉइड किया जाए तो मैनू लगता कि परसन लेवल पर मैं काफ़ी देखा कि गर्म चीज़ों के नाल जड़ियाँ हॉट वाटर जां हॉट टी कोई भी हॉट चीज़ पीनी वो नाल काफ़ी दौर तक थोनू जो गले का वायरस है वह नहीं फट सकता। बाकी जदों बीमारी है वो नाल डरोंगे तो वह होर पेगी जे लड़ोंगे तो बीमारी कितने ना कि जाके खत्म हो जाऊगी।
ਬਾਕੀ ਦੀਆਂ ਗੱਲਾਂ ਜਿਹੜੀਆਂ ਕੁਛ ਵੀਕਐਂਡ 'ਤੇ ਸੁਣਨ ਨੂੰ ਵੀ ਮਿਲੀਆਂ ਕਿ ਕਈ ਕੰਟਰੀਆਂ ਵਿੱਚ ਜ਼ਿਆਦਾ ਵਧਿਆ ਹੋਇਆ, ਲੇਕਿਨ ਜਿੱਥੋਂ ਅਸੀਂ ਬਿਲੋਂਗ ਕਰਦੇ ਇੰਡੀਆ ਦੇ ਵਿੱਚ, ਉੱਥੋਂ ਥੋੜ੍ਹਾ ਜ਼ਿਆਦਾ ਹੀ ਵਧਿਆ ਹੋਇਆ ਕਿ ਜ਼ਿਆਦਾ ਹਾਲਾਤ ਥੋੜ੍ਹੇ ਉੱਥੇ ਗੰਭੀਰਤਾ ਵਾਲੇ ਨੇ, ਕਿਉਂਕਿ ਉੱਥੇ ਸਰਕਾਰਾਂ ਨੇ ਮੈਨੂੰ ਲੱਗਦਾ ਕਿ ਥੋੜ੍ਹਾ ਲੈਕ ਆਫ ਜਿਹੜਾ ਕੀਤਾ ਕਿ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ, ਔਰ ਜਾਂ ਕੋਈ ਮੈਡੀਸਨ ਸਪਲਾਈ ਕਰਕੇ ਉੱਥੇ ਹੋ ਗਿਆ, ਉਹ ਨਹੀਂ ਹੋਣਾ ਚਾਹੀਦਾ ਸੀ। ਲੇਕਿਨ ਇਹ ਆਪਾਂ ਗੱਲਾਂ ਜਿਹੜੀਆਂ ਨੇ ਜਾਰੀ ਰੱਖਣੀਆਂ ਨੇ। ਇਸ ਤਰ੍ਹਾਂ ਆਪਾਂ ਅੱਜ ਗੈਸਟ ਵੀ ਲਵਾਂਗੇ ਇੰਡੀਆ ਤੋਂ, ਉਹਨਾਂ ਤੋਂ ਪੁੱਛਾਂਗੇ ਕਿ ਉੱਥੇ ਦੀਆਂ ਸਰਕਾਰਾਂ ਦੇ ਵਿੱਚ ਲੈਕ ਆਫ ਹੈ ਜਾਂ ਪਬਲਿਕ ਦੇ ਵਿੱਚ ਲੈਕ ਆਫ ਹੈ, ਜਾਂ ਪ੍ਰੋਬਲਮ ਕਿੱਥੇ ਹੈ ਕਿ ਸਰਕਾਰਾਂ ਦੇ ਕੋਲ ਸਪਲਾਈ ਨਹੀਂ ਹੈ ਵੈਕਸੀਨ ਲਾਉਣ ਨੂੰ, ਜਾਂ ਉੱਥੇ ਜਿਹੜੀ ਪਬਲਿਕ ਆ ਉਹ ਹੀ ਲਵਾਉਣਾ ਨਹੀਂ ਚਾਹੁੰਦੀ, ਜਾਂ ਲੋਕਾਂ ਦੇ ਵਿੱਚ ਡਰ ਇੰਨਾ ਵੱਡਾ ਬਿਠਾ ਦਿੱਤਾ ਕਿ ਵੈਕਸੀਨ ਲਾਉਣ ਦੇ ਨਾਲ ਇਹ ਹੋ ਸਕਦਾ, ਵੈਕਸੀਨ ਲਾਉਣ ਦੇ ਨਾਲ ਸਾਈਡ ਇਫੈਕਟ ਆ ਹੋ ਸਕਦਾ, ਕਿ ਲੋਕਾਂ ਨੂੰ ਐਡਾ ਵੱਡਾ ਡਰ ਪੈਦਾ ਕਰ ਦਿੱਤਾ ਕਿ ਉੱਥੇ ਲੋਕ ਵੈਕਸੀਨ ਲਵਾਉਣਾ ਨਹੀਂ ਚਾਹੁੰਦੇ। ਹੁਣ ਪਤਾ ਨਹੀਂ ਸੱਚ ਕੌਣ ਬੋਲ ਰਿਹਾ, ਗਵਰਨਮੈਂਟਾਂ ਬੋਲ ਰਹੀਆਂ ਜਾਂ ਸੱਚ ਜਿਹੜਾ ਇੱਕ ਗਰਾਊਂਡ ਜ਼ੀਰੋ ਤੋਂ ਜੋ ਪਬਲਿਕ ਤੋਂ ਆਪਾਂ ਜਾਣਨਾ ਚਾਹਾਂਗੇ, ਆਪਾਂ ਗੈਸਟ ਇੱਕ ਲਵਾਂਗੇ ਲੇਟਰ ਔਨ, ਕਿ ਪਤਾ ਲੱਗੇ ਕਿ ਜਿਹੜਾ ਅਸਲੀ ਸੱਚ ਹੈ ਉਹ ਕੀ ਹੈ, ਕਿ ਪਬਲਿਕ ਡਰੀ ਹੋਈ ਆ ਜਾਂ ਜਿਹੜੀ ਪਬਲਿਕ ਆ ਉਹ ਜਾਣਾ ਹੀ ਨਹੀਂ ਚਾਹੁੰਦੀ, ਕਿ ਕਿੰਨੇ ਪਰਸੈਂਟ ਲੋਕ ਉੱਥੇ ਪੀੜਿਤ ਨੇ ਕਰੋਨਾ ਨਾਲ, ਉਹ ਕਿੰਨੇ ਪਰਸੈਂਟ ਲੋਕ ਪੀੜਿਤ ਨੇ ਹੋਰ ਬਿਮਾਰੀਆਂ ਦੇ ਨਾਲ ਜਿਹੜੇ ਹੋਸਪਿਟਲ ਵੀ ਨਹੀਂ ਜਾਣਾ ਚਾਹੁੰਦੇ, ਕਿ ਉਹਦੀ ਕੀ ਵਜ੍ਹਾ ਆ। ਕਿਉਂਕਿ ਜਿਸ ਜਿੱਥੇ ਆਪਾਂ ਰਹਿੰਦੇ US ਦੇ ਵਿੱਚ, ਇੱਥੇ ਕੋਈ ਐਸੀ ਵਜ੍ਹਾ ਨਹੀਂ ਹੈ ਜਿਹੜੀ ਕਿ ਤੁਸੀਂ ਹੋਸਪਿਟਲ ਕਿਉਂ ਨਹੀਂ ਜਾਣਾ। ਉਹ ਕਹਿੰਦੇ ਨੇ ਕਿ ਹੋਸਪਿਟਲ ਆਓ, ਤੁਸੀਂ ਚੈੱਕ ਕਰਾਓ, ਜੇ ਤੁਹਾਨੂੰ ਲੰਗਸ ਦੀ ਪ੍ਰੋਬਲਮ ਹੈ, ਜ਼ਰੂਰੀ ਨਹੀਂ ਕਿ ਕਰੋਨਾ ਹੀ ਹੋਇਆ ਹੋਵੇ, ਲੰਗਸ ਦੀ ਪ੍ਰੋਬਲਮ ਹੋਰ ਕਿਸੇ ਚੀਜ਼ ਕਰਕੇ ਵੀ ਹੋ ਸਕਦੀ ਹੈ, ਔਰ ਤੁਹਾਨੂੰ ਜੇ ਟੈਂਪਰੇਚਰ ਮਤਲਬ ਬੁਖਾਰ ਚੜਿਆ ਰਹਿੰਦਾ, ਉਹ ਜ਼ਰੂਰੀ ਨਹੀਂ ਹੈ ਕਿ ਕਰੋਨਾ ਕਰਕੇ ਹੋਵੇ, ਬੁਖਾਰ ਤੁਹਾਨੂੰ ਇੰਟਰਨਲ ਪ੍ਰੋਬਲਮ ਕਰਕੇ ਵੀ ਹੋ ਸਕਦਾ, ਬੁਖਾਰ ਤੁਹਾਨੂੰ ਹਾਈ ਬਲੱਡ ਪ੍ਰੈਸ਼ਰ ਕਰਕੇ ਹੋ ਸਕਦਾ, ਬੁਖਾਰ ਤੁਹਾਨੂੰ ਡਾਇਬੀਟੀਜ਼ ਕਰਕੇ ਹੋ ਸਕਦਾ, ਬੁਖਾਰ ਤੁਹਾਨੂੰ ਖਾਲੀ ਸਟ੍ਰੈਸ ਨਾਲ ਹੋ ਸਕਦਾ। ਬੁਖਾਰ ਜਿਹੜਾ ਚੜਨ ਦਾ ਟੈਂਪਰੇਚਰ ਹਾਈ ਦਾ, ਉਹ ਬਹੁਤ ਰੀਜ਼ਨ ਨੇ ਜਿਹੜੇ ਹੋਰ ਕਰਕੇ ਹੋ ਸਕਦਾ। ਜ਼ਰੂਰੀ ਆ ਕਿ ਜਾਓ, ਤੁਸੀਂ ਜਾ ਕੇ ਜਿਹੜਾ ਕਰੋਨਾ ਦਾ ਟੈਸਟ ਵੀ ਤਾਂ ਜ਼ਰੂਰ ਕਰਾਓ, ਉਹ ਦੂਸਰਾ ਜੇ ਤੁਹਾਨੂੰ ਲੱਗਦਾ ਕਿ ਹੋਰ ਕੋਈ ਪ੍ਰੋਬਲਮ ਹੈ, ਜਿਸ ਤਰ੍ਹਾਂ ਕਿ ਖਾਸ ਪ੍ਰੋਬਲਮ ਜਿਹੜੀ ਹੈ ਕਿ ਤੁਹਾਨੂੰ ਜਿਹੜਾ ਸਾਹ ਹੈ ਉਹ ਥੋੜ੍ਹਾ ਔਖਾ ਆ ਰਿਹਾ, ਜਾਂ ਤੁਸੀਂ ਸਾਹ ਲੈਣ ਦੇ ਵਿੱਚ ਥੋੜ੍ਹਾ ਤਕਲੀਫ ਹੋ ਰਹੀ ਆ, ਫਿਰ ਤੁਸੀਂ ਜ਼ਰੂਰ ਚੈੱਕ ਕਰਾਓ ਜਾ ਕੇ, ਉਹ ਤੁਸੀਂ ਕਿਤੇ ਵੀ ਬੈਠੇ ਹੋਵੋ, ਇੱਥੇ ਹੋਵੋ ਜਾਂ ਇੰਗਲੈਂਡ, ਕੈਨੇਡਾ, ਇੰਡੀਆ, ਕਿਤੇ ਵੀ ਹੋ ਜਾਏ, ਤੁਹਾਨੂੰ ਸਾਹ ਲੈਣ ਦੀ ਪ੍ਰੋਬਲਮ ਆ ਰਹੀ ਆ ਤਾਂ ਤੁਸੀਂ ਜ਼ਰੂਰ ਚੈੱਕ ਕਰਾਓ। ਡਰੋ ਨਾ, ਏਡੀ ਕੋਈ ਵੱਡੀ ਬਿਮਾਰੀ ਹੈ ਨਹੀਂ ਜਿਸ ਤੋਂ ਡਰਨ ਦੀ। ਨੋਰਮਲ ਵਿੰਟਰ ਜਾਂ ਜਦੋਂ ਸਮਰ ਹੁੰਦੀ ਆ, ਆਪਾਂ ਨੂੰ ਕੋਈ ਕੋਲਡ ਫਲੂ ਜਾਂ ਵੈਸੇ ਕੋਲਡ ਸਿੰਪਟਮ ਆ ਜਾਂਦੇ, ਕੋਈ ਏਡੀ ਖਾਸ ਗੱਲ ਨਹੀਂ, ਇੱਕ ਕੋਲਡ ਸਿੰਪਟਮ ਦੀ ਤਰ੍ਹਾਂ ਹੈ। ਹਾਂ, ਇਸ ਹੈ ਕਿ ਕੋਲਡ ਹੌਲੀ ਫੈਲਦਾ, ਇਹ ਜ਼ਿਆਦਾ ਫੈਲਦਾ, ਕਿਉਂਕਿ ਮਲਟੀਪਲਾਈ ਬਹੁਤ ਜਲਦੀ ਹੁੰਦਾ, ਇੱਕ ਬੰਦੇ ਤੋਂ ਚਾਰ ਨੂੰ, ਚਾਰ ਦੇ ਵਿੱਚੋਂ 20 ਨੂੰ, ਮਲਟੀਪਲੀਕੇਸ਼ਨ ਜਿਹੜੀ ਹੈ ਬਹੁਤ ਜ਼ਿਆਦਾ ਹੈ ਇਸਦੀ। ਇਹ ਬਿਲਕੁਲ ਮੰਨਦੇ ਹਾਂ ਕਿ ਮਲਟੀਪਲੀਕੇਸ਼ਨ ਜ਼ਿਆਦਾ ਹੋਣ ਕਰਕੇ ਕਾਫੀ ਬੰਦਿਆਂ ਨੂੰ, ਜਿਨ੍ਹਾਂ ਨੂੰ ਇਹ ਜਲਦੀ ਜਲਦੀ ਹੋ ਰਿਹਾ, ਲੇਕਿਨ ਇਹ ਬਿਮਾਰੀ ਇੱਦਾਂ ਦੀ ਵੱਡੀ ਨਹੀਂ ਹੈ ਕਿ ਇਹਦਾ ਇਲਾਜ ਨਹੀਂ ਹੈ ਜਾਂ ਇਹਨੂੰ ਮਾਤ ਨਹੀਂ ਦਿੱਤੀ ਜਾ ਸਕਦੀ। ਹਾਂ, ਇਹਦਾ ਇਲਾਜ ਵੀ ਹੈ ਔਰ ਇਹਨੂੰ ਮਾਤ ਵੀ ਦਿੱਤੀ ਜਾ ਸਕਦੀ। ਬਹੁਤ ਹੀ ਪਰਸੈਂਟੇਜ ਲੋਕਾਂ ਨਾਲ ਗੱਲ ਹੋਈ ਹੈ ਜਿਨ੍ਹਾਂ ਨੇ ਬਿਨਾਂ ਕਿਸੇ ਦਵਾਈ ਤੋਂ ਘਰ ਬੈਠਿਆਂ ਬੈਠਿਆਂ, ਔਰ ਜਿਹੜੇ ਘਰ ਦੇ ਹਾਟ ਵਾਟਰ ਲਾ ਲਓ ਜਾਂ ਹੋਰ ਹੋਮ ਰੈਮਡੀਜ਼ ਜਿਹਨੂੰ ਆਪਾਂ ਕਹਿ ਦਿੰਦੇ, ਉਹਨਾਂ ਦੇ ਨਾਲ ਇਹਨਾਂ ਦਾ ਇਸ ਬਿਮਾਰੀ ਦਾ ਇਲਾਜ ਕੀਤਾ, ਉਹ ਹਸਪਿਟਲ ਵੀ ਨਹੀਂ ਗਏ। ਮੈਂ ਕਾਫੀ ਪਰਸਨਲ ਲੈਵਲ ਤੇ ਲੋਕਾਂ ਨਾਲ ਕੀਤੀ ਜਿਨ੍ਹਾਂ ਨੂੰ ਪੋਜ਼ਿਟਿਵ ਵੀ ਆਇਆ, ਲੇਕਿਨ ਫਿਰ ਵੀ ਡਾਕਟਰ ਨੇ ਕਿਹਾ ਕਿ ਤੁਹਾਨੂੰ ਨਹੀਂ ਕੋਈ ਸਿੰਪਟਮ ਤੁਹਾਨੂੰ ਨਹੀਂ ਹੈ। ਉਹ ਸਿੰਪਟਮ ਨਾ ਹੋਣ ਕਰਕੇ ਉਹਨਾਂ ਨੂੰ ਘਰ ਵਿੱਚ ਹੀ ਕਿਹਾ ਕਿ ਤੁਸੀਂ ਆਪਣੇ ਘਰ ਵਿੱਚ ਆਪਣੇ ਆਪ ਨੂੰ ਕੁਆਰੰਟੀਨ ਕਰੋ। ਕੁਆਰੰਟੀਨ ਦਾ ਮਤਲਬ ਕਿ ਤੁਸੀਂ ਜਿਹੜੇ ਫੈਮਿਲੀ ਮੈਂਬਰ ਨੇ ਉਹਨਾਂ ਨੂੰ ਵੀ ਜ਼ਿਆਦਾ ਟੱਚ ਵਿੱਚ ਨਾ ਆਓ, ਜਿੰਨਾ ਫਾਸਲਾ ਰੱਖ ਸਕਦੇ ਆ, ਜਿੰਨਾ ਇਹਨੂੰ ਅਵੋਇਡ ਕਰ ਸਕਦੇ ਆ, ਉਨਾ ਹੀ ਇਹ ਘੱਟ ਫੈਲਦਾ। ਕਿਉਂਕਿ ਇਹਦੇ ਫੈਲਣ ਦੇ ਦੋ ਹੀ ਰੀਜ਼ਨ ਨੇ, ਇੱਕ ਕੌਫ ਦੇ ਨਾਲ ਜ਼ਿਆਦਾ ਫੈਲਦਾ, ਔਰ ਦੂਸਰਾ ਜੋ ਗਲੇ ਦੇ ਥਰੂ ਹੈ, ਗਲੇ ਦੇ ਵਿੱਚ ਜੇ ਤੁਸੀਂ, ਤੁਹਾਨੂੰ ਲੱਗਦਾ ਵੀ ਹੈ ਦਿਨ ਦੇ ਵਿੱਚ ਕਿ ਤੁਹਾਨੂੰ ਫਲਾਨੇ ਬੰਦੇ ਤੋਂ ਜਾਂ ਕਿਸੇ ਕੌਫਿੰਗ ਕਰਨ ਤੋਂ ਟੱਚਿੰਗ ਕਰਨ ਤੋਂ ਹੋ ਗਿਆ, ਤਾਂ ਤੁਸੀਂ ਕਿਸੇ ਵੀ ਗਰਮ ਪਾਣੀ ਨੂੰ ਜਾਂ ਗਰਮ ਟੀ ਨੂੰ ਜਾਂ ਗਰਮ ਕੌਫੀ ਨੂੰ ਜਾਂ ਹਰ ਜੋ ਵੀ ਗਰਮ, ਆਪਾਂ ਗਰਮ ਖਾਂਦੇ ਹਾਂ, ਆਪਣੇ ਗਰਮ ਦਾਲ ਵੀ ਹੈ, ਗਰਮ ਰੋਟੀ ਵੀ ਹੈ, ਗਰਮ ਚੀਜ਼ ਦੇ ਨਾਲ ਇਹ ਵਾਇਰਸ ਜੋ ਹੈ ਜਲਦੀ ਖਤਮ ਹੁੰਦਾ, ਔਰ ਤੁਸੀਂ ਗਰਮ ਪਾਣੀ ਦੀ ਭਾਫ਼ ਵੀ ਲੈ ਸਕਦੇ ਹੋ। ਬਹੁਤ ਚੀਜ਼ਾਂ ਨੇ ਜਿਹੜੀਆਂ ਓਵਰ ਦਾ ਵੀਕਐਂਡ ਲੋਕਾਂ ਨੇ ਗੱਲ ਕੀਤੀ ਅਤੇ ਦੱਸਿਆ ਕਿ ਇਸ ਬਿਮਾਰੀ ਦਾ ਇਲਾਜ 90% ਘਰ ਤੋਂ ਹੀ ਕੀਤਾ ਜਾ ਸਕਦਾ ਹੈ ਬਿਨਾਂ ਕਿਤੇ ਮੈਡੀਸਨ ਤੋਂ। 90% ਮੇਰਾ ਕਹਿਣ ਦਾ ਮਤਲਬ, ਇੱਕ ਤਾਂ ਤੁਸੀਂ ਨੰਬਰ 1, ਤੁਸੀਂ ਅਵੋਇਡ ਕਰ ਸਕਦੇ ਹੋ ਕਿ ਜ਼ਿਆਦਾ ਕਰਾਊਡ ਵਿੱਚ ਜਾਣਾ, ਜਿਹੜਾ ਸਭ ਤੋਂ ਵੱਡਾ। ਨੰਬਰ 2, ਤੁਸੀਂ ਅਵੋਇਡ ਕਰ ਸਕਦੇ ਹੋ ਕਿ ਮਿਲਣਾ ਲੋਕਾਂ ਨੂੰ, ਜੇ ਥੋੜ੍ਹਾ ਟਾਈਮ ਅਵੋਇਡ ਕਰਾਂਗੇ ਤਾਂ ਆਪਾਂ ਨੂੰ ਇਹ ਬਿਮਾਰੀ ਨਾਲ ਲੜਨ ਦਾ। ਨੰਬਰ 3 ਜਿਹੜਾ ਹੈ ਆਪਣਾ, ਤੁਸੀਂ ਠੰਡੀਆਂ ਚੀਜ਼ਾਂ ਨੂੰ ਅਵੋਇਡ ਕਰੋਗੇ ਤਾਂ ਕਾਫੀ ਹੱਦ ਤੱਕ ਤੁਹਾਨੂੰ ਇਸ ਬਿਮਾਰੀ ਤੋਂ ਰਹਿਤ ਮਿਲੂਗੀ।
ਔਰ ਜੇ ਕਿਸੇ ਨੂੰ ਹੋ ਜਾਂਦਾ ਉਹਨੂੰ ਅੱਗੇ ਵੀ ਕਿਹਾ ਕਿ ਡਰਨ ਦੀ ਨਹੀਂ ਲੜਨ ਦੀ ਜ਼ਰੂਰਤ ਹੈ ਔਰ ਪੰਜਾਬੀਆਂ ਵਿੱਚ ਲੜਨ ਦੇ ਜਜ਼ਬੇ ਤਾਂ ਪਹਿਲਾਂ ਤੋਂ ਹੀ ਭਰੇ ਹੋਏ ਨੇ ਕਿ ਪੂਰਾ ਪੰਜਾਬ ਇਸ ਵੇਲੇ ਜੋ ਹੈ ਸਾਰੇ ਇੰਡੀਆ ਦੇ ਵਿੱਚੋਂ ਮੈਂ ਮੰਨਾਂਗਾ ਕਿ ਜੇ ਕਿਤੇ ਕਰੋਨਾ ਮਹਾਮਾਰੀ ਦਾ ਘਾਟਾ ਘੱਟ ਹੈ ਜਾਂ ਜਿੱਥੇ ਰਿਲੀਫ ਮਿਲੀ ਹੈ ਲੋਕਾਂ ਨੂੰ ਉਹ ਪੰਜਾਬ ਵਿੱਚ ਹੀ ਹੈ ਬਾਕੀ ਸੂਬਿਆਂ ਵਿੱਚ ਕਾਫੀ ਸੁਣਨ ਨੂੰ ਆਇਆ ਕਿ ਕਾਫੀ ਹਾਲਾਤ ਖਰਾਬ ਨੇ ਤੇ ਆਪਾਂ ਇਸ ਗੱਲ ਨੂੰ ਜਾਰੀ ਵੀ ਰੱਖਣਾ ਕਿ ਪਤਾ ਵੀ ਕਰਨਾ ਕਿ ਇਹ ਵਾਕਿਆ ਹੀ ਹਾਲਾਤ ਖਰਾਬ ਨੇ ਜਾਂ ਸਾਨੂੰ ਮੀਡੀਆ ਇਸ ਤਰ੍ਹਾਂ ਦਿਖਾ ਰਿਹਾ ਜਾਂ ਇਹਨਾਂ ਦੇ ਪਿੱਛੇ ਕੋਈ ਸਰਕਾਰ ਦਾ ਹੱਥ ਨਹੀਂ ਕਿ ਸਰਕਾਰ ਦਿਖਾਉਣੀ ਹੀ ਇਸ ਤਰ੍ਹਾਂ ਚਾਹੁੰਦੀ ਆ ਜਾਂ ਜਿਹੜੀ ਕਿਤੇ ਇਹ ਨਹੀਂ ਕਿ ਪਬਲਿਕ ਜ਼ਰੂਰੀ ਨਹੀਂ ਕਿ ਸਰਕਾਰ ਵੀ ਹੋਵੇ ਕਿ ਪਬਲਿਕ ਵੀ ਇੱਦਾਂ ਦੀ ਹੋ ਚੁੱਕੀ ਆ ਕਿ ਜਿਹੜੀ ਆਪਣਾ ਡਰ ਛੁਪਾਉਣ ਦੇ ਮਾਰੇ ਜਾਂ ਆਪਣਾ ਪਰਦਾ ਰੱਖਣ ਦੇ ਮਾਰੇ ਮੈਂ ਕਰੋਨਾ ਹੋ ਗਿਆ ਮੈਂ ਜਾਣਾ ਨਹੀਂ ਕਿਉਂਕਿ ਇੰਡੀਆ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਅਸੀਂ ਇੱਕ ਦੂਜੇ ਤੋਂ ਇਸ ਕਰਕੇ ਲੁਕਾਉਂਦੇ ਹਾਂ ਕਿ ਮੇਰੀ ਇੱਜ਼ਤ ਮੈਂ ਇਹ ਦੱਸਣਾ ਚਾਹੁੰਦਾ ਕਿ ਇੱਜ਼ਤ ਉਦੋਂ ਤੱਕ ਹੀ ਬਚਦੀ ਆ ਜਦੋਂ ਤੱਕ ਤੁਹਾਡੀ ਜਾਨ ਆ ਜੇ ਜਾਨ ਆ ਤਾਂ ਜਹਾਨ ਆ ਜੇ ਜਾਨ ਨਹੀਂ ਰਹੂਗੀ ਤਾਂ ਤੁਸੀਂ ਜਿੰਨਾ ਮਰਜ਼ੀ ਪਰਦੇ ਰੱਖ ਲਓ ਚਾਹੇ ਉਹ ਕਰੋਨਾ ਦਾ ਹੋਵੇ ਚਾਹੇ ਕਿਸੇ ਹੋਰ ਬਿਮਾਰੀ ਦਾ ਹੋਵੇ ਉਹ ਪਰਦਾ ਉਹਨਾਂ 'ਚ ਇੱਕ ਪਰਦਾ ਰਹਿੰਦਾ ਜਦੋਂ ਤੱਕ ਤੁਹਾਡੇ ਸਾਹ ਚੱਲਦੇ ਜਦੋਂ ਸਾਹ ਬੰਦ ਹੋ ਜਾਣੇ ਨੇ ਉਹ ਪਰਦਾ ਇੱਕ ਦਿਨ ਮੂਹਰੇ ਆ ਜਾਣਾ ਕਿ ਬਿਮਾਰੀ ਕੀ ਸੀ ਔਰ ਡੈਥ ਕਿੱਦਾਂ ਹੋਈ ਉਹ ਕੀ ਹੋਇਆ ਉਹ ਹਰ ਇੱਕ ਨੂੰ ਹੌਲੀ ਹੌਲੀ ਪਤਾ ਲੱਗ ਜਾਣਾ ਥੋੜ੍ਹਾ ਟਾਈਮ ਲੱਗੂ ਪਤਾ ਲੱਗਣ ਨੂੰ ਲੇਕਿਨ ਜ਼ਰੂਰ ਪਤਾ ਲੱਗ ਜਾਣਾ ਇਸੇ ਤਰ੍ਹਾਂ ਹੀ ਤੁਸੀਂ ਦੇਖਦੇ ਰਹੋ ਜਸ ਟੀਵੀ ਆਪਾਂ ਮਿਲਾਂਗੇ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਵਿਹੜਾ ਹੋ ਗਿਆ ਬ੍ਰੇਕ ਦਾ ਜਿਹੜੀ ਬ੍ਰੇਕ ਆ ਜਲਦੀ ਆ ਜਾਂਦੀ ਆ ਆਪਾਂ ਦੇਖਦੇ ਰਹੋ ਆਪਾਂ ਮਿਲਦੇ ਹਾਂ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਜੀ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਸਵਾਗਤ ਹੈ ਜਸ ਟੀਵੀ ਤੇ ਆਪਾਂ ਗੱਲ ਕਰ ਰਹੇ ਸੀ ਕਰੋਨਾ ਮਹਾਮਾਰੀ ਦੀ ਕਿ ਕਾਫੀ ਹੱਦ ਤੱਕ ਜੋ US ਦੇ ਵਿੱਚ ਜਿੱਥੇ ਆਪਾਂ ਮੈਂ ਰਹਿੰਦਾ ਕਿ ਕਾਫੀ ਹੱਦ ਤੱਕ 95-98% ਤੱਕ ਮੈਂ ਕਹੂੰਗਾ ਕਿ ਰਿਲੀਫ ਮਿਲ ਚੁੱਕੀ ਆ ਇਸੇ ਤਰ੍ਹਾਂ ਹੀ ਆਪਾਂ ਇਹ ਸਿਲਸਿਲਾ ਜਾਰੀ ਰੱਖ ਕੇ ਇੰਡੀਆ ਬਾਰੇ ਜਾਣਨਾ ਚਾਹੁੰਦੇ ਕਿ ਉੱਥੇ ਕਾਫੀ ਰਿਪੋਰਟਾਂ ਜਿਹੜੀਆਂ ਗੰਭੀਰ ਆ ਰਹੀਆਂ ਉੱਥੋਂ ਆਪਾਂ ਗੈਸਟ ਜੋੜੇ ਨੇ ਉਹਨਾਂ ਦਾ ਸਵਾਗਤ ਕਰਦੇ ਹਾਂ ਮਨਦੀਪ ਸਿੰਘ ਬਰਾੜ ਜੀ ਤੁਹਾਡਾ ਨਿੱਘਾ ਸਵਾਗਤ ਹੈ ਜਸ ਟੀਵੀ ਤੇ ਜੀ ਹਾਂਜੀ, ਸਭ ਤੋਂ ਪਹਿਲਾਂ ਮੈਂ ਜਸ ਟੀਵੀ ਚੈਨਲ ਵਾਲਿਆਂ ਦੀ ਪੂਰੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਚੈਨਲ ਰਾਹੀਂ ਆਮ ਪਬਲਿਕ ਦੀ ਆਵਾਜ਼ ਪੂਰੀ ਦੁਨੀਆ ਵਿੱਚ ਪਹੁੰਚਾਈ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਮਨਦੀਪ ਸਿੰਘ ਜੀ, ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਇੰਡੀਆ ਦੇ ਵਿੱਚ ਤੁਸੀਂ ਕਿਹੜੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹੋ, ਕਿਹੜਾ ਪਿੰਡ ਆ ਤੁਹਾਡਾ? ਹਾਂਜੀ, ਸਾਡਾ ਪਿੰਡ ਜੀ ਜਿੱਦਾਂ ਨੌਲੀ ਈਸ਼ਰਵਾਲ ਆਦਮਪੁਰ ਦੁਆਬੇ ਏਰੀਏ ਦਾ ਜਲੰਧਰ ਜ਼ਿਲ੍ਹੇ ਦਾ ਪਿੰਡ ਹੈ ਜੀ। ਜੀ, ਤੇ ਜਦੋਂ ਆਪਾਂ ਜਲੰਧਰ ਜ਼ਿਲ੍ਹੇ ਦੀ ਗੱਲ ਕਰੀਏ, ਇਹ ਜ਼ਿਲ੍ਹਾ ਜਿਹੜਾ ਜਲੰਧਰ ਜ਼ਿਲ੍ਹਾ ਕਾਫੀ ਪੁਰਾਣੇ ਆਲਮੋਸਟ 150 ਸਾਲ ਤੋਂ ਬਾਹਰਲੇ ਮੁਲਕਾਂ ਦੇ ਵਿੱਚ ਆ ਤੇ ਕਾਫੀ ਅਪਡੇਟ ਆ, ਕੀ ਕਹੋਗੇ? ਹਾਂਜੀ, ਦੁਆਬੇ ਦੇ ਪੂਰੇ ਏਰੀਏ ਦੇ ਵਿੱਚੋਂ ਜੇ ਦੇਖਿਆ ਜਾਵੇ ਤਾਂ ਜਲੰਧਰ ਜ਼ਿਲ੍ਹਾ ਜਿਹੜਾ ਥੋੜਾ ਪੜ੍ਹਿਆ ਲਿਖਿਆ ਵੀ ਆ ਤੇ ਆਮ ਲੋਕਾਂ ਨਾਲ ਥੋੜਾ ਅਡਵਾਂਸ ਵੀ ਆ ਤੇ ਬਹੁਤ ਬਹੁਤ ਜ਼ਿਆਦਾ ਹੱਦ ਤੱਕ ਜਾਗਰੂਕ ਵੀ ਆ ਜੀ। ਜੀ, ਜੇ ਆਪਾਂ ਕੰਪੇਅਰ ਕਰੀਏ ਜਲੰਧਰ ਏਰੀਏ ਦੇ ਹਿਸਾਬ ਨਾਲ ਥੋੜੇ ਬਾਕੀ ਜ਼ਿਲ੍ਹਿਆਂ ਨੂੰ, ਜਿਹੜਾ ਹੁਣ ਕਰੋਨਾ ਮਹਾਮਾਰੀ ਦਾ ਚੱਲ ਰਿਹਾ, ਤੁਸੀਂ ਦੇਖਿਆ ਹੋਣਾ ਸਭ ਤੋਂ ਘੱਟ ਤੇ ਸਭ ਤੋਂ ਜ਼ਿਆਦਾ ਕਿੱਥੇ ਆ? ਜਿਸ ਤਰ੍ਹਾਂ ਹੈ ਨਾ, ਮੈਂ ਦੇਖ ਰਿਹਾ ਹੁਣ ਜਿੱਦਾਂ ਆਮ ਜਿਹੜਾ ਸੋਸ਼ਲ ਮੀਡੀਆ ਉਹਦੇ ਵਿੱਚ ਜੋ ਸੀਗਾ ਰੌਲਾ ਪਿਆ ਜਾਂ ਆਮ ਲੋਕਾਂ ਨੂੰ ਡਰਾਇਆ ਜੀ ਉਹਦੇ ਕਰਕੇ ਜਿੱਦਾਂ ਲੋਕੀ ਡਰੇ ਹੋਏ ਕਰਕੇ ਤਾਂ ਉਹ ਬਿਮਾਰੀ ਨੂੰ ਲੁਕੋ ਰਹੇ ਆ। ਪਰ ਜੇ ਦੇਖਿਆ ਜਾਵੇ ਜਲੰਧਰ ਜ਼ਿਲ੍ਹੇ ਦੇ ਵਿੱਚ ਵੀ ਬਹੁਤ ਪ੍ਰੋਬਲਮ ਆ, ਆਪਾਂ ਇਹ ਨਹੀਂ ਕਹਿ ਸਕਦੇ ਵੀ ਜਲੰਧਰ ਜ਼ਿਲ੍ਹੇ ਵਿੱਚ ਘੱਟ ਆ, ਸਾਰੇ ਜ਼ਿਲ੍ਹਿਆਂ 'ਚ ਪੰਜਾਬ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ, ਪਰ ਦੂਸਰੀਆਂ ਸਟੇਟਾਂ ਨਾਲੋਂ ਹਾਲੇ ਪੰਜਾਬ ਵਿੱਚ ਕੇਸ ਘੱਟ ਆ ਜੀ। ਜੀ ਤੇ ਜਦੋਂ ਆਪਾਂ ਇਹ ਗੱਲ ਕਰਦੇ ਹਾਂ ਕਰੋਨਾ ਮਹਾਮਾਰੀ ਦੀ ਕਿ ਇਹਦਾ ਜਿਹੜਾ ਇਲਾਜ ਜ਼ਰੂਰ ਹੈ, ਤੇ ਕੀ ਕਹੋਗੇ ਕਿ ਲੋਕਾਂ ਨੂੰ ਡਰਨ ਦੀ ਲੋੜ ਹੈ ਜਾਂ ਇਸ ਬਿਮਾਰੀ ਨਾਲ ਲੜਨ ਦੀ ਲੋੜ ਹੈ? ਹਾਂਜੀ, ਜਿਸ ਤਰ੍ਹਾਂ ਮੈਂ ਵੀ ਪਿਛਲੇ ਮੰਥ ਵਿੱਚ ਕੋਵਿਡ ਪੋਜ਼ਿਟਿਵ ਹੋ ਗਿਆ ਸੀਗਾ, ਜੀ ਇਹਦਾ ਆਪਣੇ ਐਕਸਪੀਰੀਅੰਸ ਨਾਲ ਮੈਂ ਦੱਸਣਾ ਚਾਹੁੰਦਾ ਕਿਉਂਕਿ ਜਦੋਂ ਤੱਕ ਮੈਨੂੰ ਇਹ ਪ੍ਰੋਬਲਮ ਨਹੀਂ ਆਈ ਸੀ ਮੈਂ ਸੋਚਦਾ ਸੀ ਇਹ ਕੋਈ ਬਿਮਾਰੀ ਨਹੀਂ ਗੀ ਡਰਾਉਂਦੀ ਆ ਇੱਦਾਂ ਦਾ ਕੋਈ ਚੱਕਰ ਹੀ ਨਹੀਂ, ਕਿਉਂਕਿ ਜਾਂ ਮੈਂ ਇਹ ਸੋਚਦਾ ਸੀ ਵੀ ਇਹ ਲੋਕਾਂ ਨੂੰ ਹੋ ਗਈ ਮੈਨੂੰ ਨਹੀਂ ਹੋਣੀ। ਪਰ ਜੀ ਜਦੋਂ ਇਹ ਪ੍ਰੋਬਲਮ ਆਉਂਦੀ ਫਿਰ ਪਤਾ ਲੱਗਦਾ ਵੀ ਕਿੰਨੀ ਵੱਡੀ ਪ੍ਰੋਬਲਮ ਆ। ਹੁਣ ਜੀ ਆਮ ਲੋਕੀ ਸਾਰੇ ਇਸੇ ਹਿਸਾਬ ਨਾਲ ਹੀ ਸੋਚਦੇ ਆ ਵੀ ਇਹ ਸਾਨੂੰ ਨਹੀਂ ਹੋਣੀ ਦੂਸਰੇ ਨੂੰ ਹੋ ਗਈ, ਪਹਿਲਾਂ ਤਾਂ ਇਹ ਗਲਤ ਫਹਿਮੀ ਦਿਲ ਚੋਂ ਕੱਢ ਦੇਣ ਕਿਉਂਕਿ ਤੁਸੀਂ ਹਰੇਕ ਦੇ ਸੰਪਰਕ ਵਿੱਚ ਆਉਣੇ, ਇਹ ਪ੍ਰੋਬਲਮ ਕਿਸੇ ਨੂੰ ਵੀ ਆ ਸਕਦੀ, ਬਸ ਥੋੜੀ ਅਵੇਅਰਨੈਸ ਦੀ ਲੋੜ ਆ, ਤੁਹਾਨੂੰ ਆਪਣੇ ਆਪ ਦਾ ਖਿਆਲ ਰੱਖਣਾ ਚਾਹੀਦਾ, ਆਪਣੇ ਆਮ ਲੋਕਾਂ ਦੇ ਨਾਲ ਤੁਸੀਂ ਘੱਟ ਮਿਲੋ ਵਰਤੋ ਤੇ ਥੋੜੇ ਜਿਹੇ ਘਰ 'ਚ ਸਾਵਧਾਨੀਆਂ ਵਰਤੋ ਤਾਂ ਇਹ ਤੋਂ ਬਚਿਆ ਜਾ ਸਕਦਾ। ਜੀ, ਜਿਹੜੇ ਜਿੱਦਾਂ ਤੁਸੀਂ ਕਿਹਾ ਕਿ ਕਈ ਲੋਕ ਸੋਚਦੇ ਨੇ ਮੈਨੂੰ ਨਹੀਂ ਹੋ ਸਕਦੀ, ਉਹ ਸੋਚਣ ਦੀ ਕੀ ਵਜ੍ਹਾ ਹੈ? ਕਿਉਂਕਿ
ਆਪਣੇ ਲੋਕਾਂ ਨੂੰ ਆਮ ਤੌਰ ਤੇ ਵਹਿਮ ਹੁੰਦਾ ਕਿ ਮੈਂ ਫਿਜ਼ੀਕਲੀ ਜ਼ਿਆਦਾ ਫਿੱਟ ਹਾਂ ਦੂਸਰਿਆਂ ਨਾਲੋਂ, ਮੇਨ ਵਜ੍ਹਾ ਤਾਂ ਇਹੀ ਆ। ਇੱਕ ਲੋਕੀ ਇਹ ਸੋਚਦੇ ਵੀ ਇਹ ਬਿਮਾਰੀ ਹੈ ਨਹੀਂ, ਸਰਕਾਰਾਂ ਡਰਾ ਰਹੀਆਂ ਆ ਤੇ ਜਾਂ ਮੀਡੀਆ ਰਾਹੀਂ ਡਰ ਰਹੇ ਆ ਜਾਂ ਸੋਸ਼ਲ ਮੀਡੀਆ ਰਾਹੀਂ ਡਰ ਰਹੇ ਆ, ਲੋਕੀ ਇਸ ਚੀਜ਼ ਨੂੰ ਸੀਰੀਅਸ ਨਹੀਂ ਲੈਂਦੇ। ਪਿੰਡਾਂ ਦੇ ਵਿੱਚ ਖਾਸ ਤੌਰ ਕੇ ਨਾ ਕੋਈ ਮਾਸਕ ਯੂਜ਼ ਕਰਦਾ, ਆਮ ਸਾਰੇ ਮੋੜਾਂ ਤੇ ਜਾਂ ਗੁਰਦੁਆਰਿਆਂ 'ਚ ਜਾਂ ਹੋਰ ਪਬਲਿਕ ਪਲੇਸ ਤੇ ਆਮ ਲੋਕੀ ਇੱਦਾਂ ਮਿਲਦੇ ਆ ਕਿ ਜਿੱਦਾਂ ਇਹ ਵੀ ਪ੍ਰੋਬਲਮ ਹੈ ਹੀ ਨਹੀਂ। ਸਰਕਾਰਾਂ ਦੇ ਵਾਰ ਵਾਰ ਜ਼ੋਰ ਲਾਉਣ ਦੇ ਬਾਵਜੂਦ ਵੀ ਲੋਕੀ ਉਸ ਬਿਮਾਰੀ ਦਾ ਪਤਾ ਹੋਣ ਕਰਕੇ ਕਰਨ ਤੋਂ ਬਾਅਦ 'ਚ ਵੀ ਲੋਕੀ ਇੰਨਾ ਡਰਦੇ ਨਹੀਂ ਜੀ। ਜੇ ਆਪਾਂ ਇਸ ਚੀਜ਼ ਨੂੰ ਮੈਜਰ ਕਰੀਏ ਕਿ ਸਾਰੀ, ਮੈਂ ਜਿੱਦਾਂ ਤੁਸੀਂ ਦੱਸਿਆ ਸਾਰੀ ਫੋਲਟ ਸਰਕਾਰਾਂ ਦੀ ਨਹੀਂ ਹੈ, ਪਬਲਿਕ ਦੀ ਫੋਲਟ ਵੀ ਹੈ। ਹਾਂਜੀ, ਨਹੀਂ ਸਰਕਾਰਾਂ ਆਪਣੇ ਤੌਰ ਤੇ ਕੰਮ ਕਰ ਰਹੀਆਂ, ਜਿੱਥੇ ਸਰਕਾਰਾਂ ਨੇ ਜੋ ਤਿਆਰੀਆਂ ਕਰੀਆਂ ਸੀਗੀਆਂ ਉਹ ਸਰਕਾਰਾਂ ਕੋਲੋਂ ਵੀ ਨਹੀਂ ਹੋਈਆਂ ਪੂਰੀਆਂ, ਜੀ ਕਿਉਂਕਿ ਹੈਲਥ ਡਿਪਾਰਟਮੈਂਟ ਨੇ ਇਸ ਸੈਕਿੰਡ ਵੇਵ ਬਾਰੇ ਪਹਿਲਾਂ ਹੀ ਸਾਰਿਆਂ ਨੂੰ ਇਨਫੋਰਮੇਸ਼ਨ ਦਿੱਤੀ ਸੀਗੀ, ਪਰ ਉਹ ਸਰਕਾਰਾਂ ਦਾ ਆਪਣਾ ਫਰਜ਼ ਬਣਦਾ ਸੀ ਕਿ ਉਹਦੀ ਪੂਰੀ ਤਿਆਰੀ ਕੀਤੀ ਜਾਵੇ। ਕੁਛ ਕਮੀਆਂ ਸਰਕਾਰਾਂ ਵਿੱਚ ਆ ਤੇ ਕੁਛ ਕਮੀਆਂ ਆਮ ਲੋਕਾਂ ਵਿੱਚ ਵੀ ਆ। ਜੇ ਕਿਸੇ ਨੂੰ ਕੋਈ ਪੋਜ਼ਿਟਿਵ ਹੋ ਜਾਂਦਾ ਉਹ ਡਰਦਾ ਕਿਸੇ ਨੂੰ ਦੱਸਦਾ ਹੀ ਨਹੀਂ, ਉਹ ਆਪਣੇ ਨਾਲ ਆਪਣੇ ਰਿਸ਼ਤੇਦਾਰ ਸੱਜਣ ਮਿੱਤਰ ਸਾਰਿਆਂ ਨੂੰ ਲਪੇਟ ਵਿੱਚ ਲੈ ਲੈਂਦਾ। ਜਦਕਿ ਏਦਾਂ ਹੋਣੀ ਚਾਹੀਦੀ ਜੇ ਕਿਸੇ ਨੂੰ ਪੋਜ਼ਿਟਿਵ ਹੁੰਦਾ ਉਹ ਸਾਰਿਆਂ ਨੂੰ ਦੱਸ ਦੇਵੇ ਵੀ ਜਿਹੜੇ ਮੇਰੇ ਸੰਪਰਕ 'ਚ ਆਇਆ ਉਹ ਵੀ ਆਪਣੇ ਟੈਸਟ ਕਰਾ ਲਓ ਤਾਂ ਕਿ ਇਹ ਬਿਮਾਰੀ ਫੈਲੇ ਨਾ। ਲੋਕੀ ਡਰਦੇ ਇੱਕ ਦੂਸਰੇ ਨਾਲ ਡਿਸਕਸ ਨਹੀਂ ਕਰਦੇ ਇਸ ਬਾਰੇ, ਇਹ ਬਹੁਤ ਵੱਡਾ ਕਾਰਨ ਜੀ। ਜੀ ਤੁਹਾਨੂੰ ਲੱਗਦਾ ਨਹੀਂ ਕਿ ਇਹ ਜੇ ਇਹ ਆਪਾਂ ਡਰ ਕੱਢ ਕੇ ਥੋੜ੍ਹਾ ਓਪਨ ਮਾਈਂਡ ਹੋ ਕੇ ਇੱਕ ਦੂਸਰੇ ਨਾਲ ਗੱਲ ਕਰੀਏ ਕਿ ਇਹ ਬਿਮਾਰੀ ਨਾਲ ਜਲਦੀ ਸੌਖਾ ਲੜਿਆ ਜਾ ਸਕਦਾ? ਹਾਂਜੀ, ਬਹੁਤ ਵਧੀਆ ਜੀ। ਸਗੋਂ ਜੇ ਫਰਜ਼ ਕਰੋ ਜਿਸ ਤਰ੍ਹਾਂ ਮੈਨੂੰ ਪ੍ਰੋਬਲਮ ਆਈ, ਮੈਂ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਸੱਜਣਾ ਮਿੱਤਰਾਂ ਨੂੰ ਦੱਸਿਆ, ਉਹ ਇਸ ਗੱਲ ਬਾਰੇ ਅਵੇਅਰ ਹੋ ਗਏ, ਉਹਨੇ ਆਪਣਾ ਘਰ 'ਚ ਗਰਮ ਪਾਣੀ ਜਾਂ ਹੋਰ ਸਾਵਧਾਨੀਆਂ ਵਰਤਣ ਲੱਗ ਪਏ, ਤਕਰੀਬਨ ਸਾਰੇ ਠੀਕ ਰਹੇ। ਉਹ ਮੈਂ ਸੋਚਦਾ ਜੇ ਮੈਂ ਵੀ ਲਕੋ ਰੱਖਦਾ ਤੇ ਮੈਂ ਆਪਣੇ ਨਾਲ ਆਪਣਿਆਂ ਨੂੰ ਹੀ ਲਪੇਟ ਲੈਣਾ ਸੀ ਸਾਰਿਆਂ ਨੂੰ ਨਾਲ ਇਸ ਬਿਮਾਰੀ ਵਿੱਚ, ਤੇ ਇਸ ਕਰਕੇ ਵੀ ਇਹ ਤੋਂ ਡਰਨ ਦੀ ਲੋੜ ਨਹੀਂ, ਇਹਦਾ ਇਲਾਜ ਹੈਗਾ। ਇਹ ਨਹੀਂ ਆਪਾਂ ਕਹਿ ਸਕਦੇ ਵੀ ਇਲਾਜ ਹੈ ਨਹੀਂ, ਬਹੁਤ ਸਾਰੇ ਇੱਦਾਂ ਦੇ ਆ ਜਿਹੜੇ ਘਰ ਵਿੱਚ ਠੀਕ ਹੋ ਗਏ, ਜਾਣੀ ਘਰ 'ਚ ਸਾਵਧਾਨੀਆਂ ਵਰਤੀਆਂ ਠੀਕ ਹੋ ਗਏ, ਜਿਹਨਾਂ ਦੀ ਲੰਗ ਇਨਫੈਕਸ਼ਨ ਜਾਂ ਨਮੋਨੀਆ ਵੱਧ ਗਿਆ ਉਹਨਾਂ ਨੂੰ ਹੋਸਪਿਟਲ ਜਾਣਾ ਪਿਆ, ਉੱਥੇ ਵੀ ਬਹੁਤ ਸਾਰੇ ਕੇਸ ਮੈਂ ਆਪਣੇ ਅੱਖੀਂ ਦੇਖੇ ਜਿਹੜੇ ਬਹੁਤ ਹੱਦ ਤੱਕ ਠੀਕ ਹੋ ਗਏ। ਹਾਂਜੀ ਜੀ, ਤੁਸੀਂ ਹੋਸਪਿਟਲ ਜਾ ਕੇ ਵੀ ਦੇਖਿਆ ਜਿਹੜੇ ਤੁਸੀਂ ਕਹਿੰਦੇ ਕੇਸ, ਕਾਫੀ ਲੋਕੀ ਠੀਕ ਹੋਏ। ਔਰ ਦੂਸਰਾ ਜਿਹੜਾ ਇੱਥੇ ਮੈਂ ਕਹੂੰਗਾ ਕਿ ਜੇ ਤੁਸੀਂ ਸ਼ਾਇਦ ਜਾਣ ਦਾ ਮੌਕਾ ਮਿਲਿਆ ਹੋਵੇ ਬੰਬੇ ਜਾਂ ਦਿੱਲੀ ਜਿੱਥੋਂ ਜ਼ਿਆਦੀਆਂ ਰਿਪੋਰਟਾਂ ਆ ਰਹੀਆਂ ਨੇ, ਉਹਨਾਂ ਬਾਰੇ ਕੀ ਕਿੰਨੀਆਂ ਕੁ ਰਿਪੋਰਟਾਂ ਉਹ ਸੱਚ ਨੇ ਜਾਂ ਕਿੰਨੀਆਂ ਝੂਠ ਨੇ? ਹਾਂਜੀ, ਜਿੱਦਾਂ ਫਰੈਂਡ ਸਰਕਲ ਤੋਂ ਜਿੱਦਾਂ ਪਤਾ ਲੱਗ ਜਾਂਦਾ ਕਿ ਦਿੱਲੀ ਵਿੱਚ ਮੇਰੇ ਫਰੈਂਡ ਹੋਣ ਕਰਕੇ ਕਾਫੀ, ਤਾਂ ਉਹ ਦੱਸਦੇ ਆ ਵੀ ਉੱਥੇ ਦੇ ਹਾਲਾਤ ਜਿੱਦਾਂ ਹੁਣ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਨਾਜ਼ੁਕ ਆ, ਉੱਥੇ ਲੇਬਰ ਤਬਕਾ ਬਹੁਤ ਆ ਜੀ, ਤੇ ਇਸ ਕਰਕੇ ਉਹਨਾਂ ਦੀ ਜਿੱਦਾਂ ਕੋਈ ਕੁਛ ਖਾਸ ਸਹੂਲਤਾਂ ਨਹੀਂ ਮਿਲ ਰਹੀਆਂ। ਆਕਸੀਜਨ ਦੀ ਕਮੀ ਤੁਸੀਂ ਮੀਡੀਆ ਰਾਹੀਂ ਸੁਣਿਆ ਹੋਣਾ ਬਹੁਤ ਜ਼ਿਆਦਾ ਆ। ਬਾਕੀ ਇੱਕ ਲੰਗ ਇਨਫੈਕਸ਼ਨ ਤੋਂ ਜਿੱਦਾਂ ਇੰਜੈਕਸ਼ਨ ਲੱਗਦਾ ਰੇਮਡੇਸੀਵਿਰ, ਜਿਹਦੀ ਗੱਲ ਮੈਂ ਆਪ ਖੁਦ ਦੇਖਿਆ, ਉਹਦਾ ਬਰੰਟ ਰੇਟ 3500 ਰੁਪਏ ਆ, ਤੇ ਪਰ ਮਾਰਕੀਟ ਦੇ ਵਿੱਚ ਉਹ ਬਲੈਕ ਵਿੱਚ ਮਿਲ ਰਿਹਾ 3500 ਤੋਂ ਲੈ ਕੇ 50,000 ਤੱਕ। ਜਦੋਂ ਕਿ ਸਰਕਾਰਾਂ ਨੂੰ ਪਤਾ ਸੀ ਵੀ ਇਹ ਇੰਜੈਕਸ਼ਨ ਇਸ ਕੰਮ ਲਈ ਆਉਂਦਾ, ਉਹਨਾਂ ਨੂੰ ਉਹ ਹੋਸਪਿਟਲਾਂ ਨੂੰ ਮੇਰੇ ਹਿਸਾਬ ਨਾਲ ਤਾਂ ਫ੍ਰੀ ਦੇਣਾ ਚਾਹੀਦਾ ਸੀ ਤਾਂ ਕਿ ਬਿਮਾਰੀ ਨੂੰ ਜਲਦੀ ਰੋਕਿਆ ਜਾ ਸਕੇ। ਪਤਾ ਨਹੀਂ ਉਹ ਇੰਜੈਕਸ਼ਨ ਦੀ ਵੀ ਕਮੀ ਆ ਜਾਂ ਪ੍ਰੋਪਰ ਬਣਿਆ ਨਹੀਂ ਜਾਂ ਕੀ ਚੱਕਰ ਆ, ਪਰ ਉਹ ਬਲੈਕ ਉਹਦੀ ਹੁਣ ਤੱਕ ਵੀ ਹੋ ਰਹੀ ਜੀ। ਪਰ ਹਾਂਜੀ ਸਰ, ਰਿਪੀਟ ਕਰੂੰਗੇ ਕਿਉਂਕਿ ਮੈਨੂੰ ਲੱਗਦਾ ਕਨੈਕਸ਼ਨ ਪ੍ਰੋਬਲਮ ਚੱਲ ਰਹੀ। ਤੁਹਾਡੇ ਕਹਿਣ ਜੇ ਸਰਕਾਰਾਂ ਨੇ ਉਹ ਵੀ ਕਿਤੇ ਨਾ ਕਿਤੇ ਮੈਡੀਕੇਸ਼ਨ ਫੇਲ ਹੋਈਆਂ ਨੇ, ਮੈਡੀਕੇਸ਼ਨ ਬਲੈਕ ਦੇ ਮਤਲਬ ਸਰਕਾਰਾਂ ਜੀ ਤੁਹਾਨੂੰ ਮੇਰੀ ਆਵਾਜ਼ ਹਾਂਜੀ ਸਰ, ਆਵਾਜ਼ ਦੀ ਪ੍ਰੋਬਲਮ ਆ ਰਹੀ, ਕਲੀਅਰ ਨਹੀਂ ਆ ਰਹੀ ਜੀ। ਜੀ ਜੀ ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਜੇ ਆਪਾਂ ਤੋਲ ਮੋਲ ਕੇ ਦੇਖੀਏ ਜਿਹੜੇ ਜੇ ਕੰਟਰੀ ਜਿਹੜੀ ਮੈਡੀਕੇਸ਼ਨ ਆ ਉਹਦੀ ਜਿਹੜੀ ਬਲੈਕ ਹੋਵੇ, ਉੱਥੇ ਤਾਂ ਮੈਂ ਕਹੂੰਗਾ ਵੀ ਸਰਕਾਰ ਫੇਲ ਹੋਈ ਟੋਟਲੀ। ਹਾਂਜੀ, ਸਰਕਾਰ ਟੋਟਲੀ ਫੇਲ ਹੈ ਜੀ, ਕਿਉਂਕਿ ਜਿੱਦਾਂ ਆਪਾਂ ਨੂੰ ਕੋਈ ਵੀ ਚੀਜ਼ ਦਾ ਪਹਿਲਾਂ ਤੋਂ ਹੀ ਪਤਾ ਹੋਵੇ ਤਾਂ ਆਪਾਂ ਨੂੰ ਉਹਦੇ ਬਾਰੇ ਪ੍ਰਿਪੇਅਰ ਹੋ ਕੇ ਉਹਦੇ ਲਈ ਤਿਆਰੀ ਕਰਨੀ ਪੈਂਦੀ, ਸਰਕਾਰਾਂ ਨੇ ਇਸ ਪਾਸੇ ਵੱਲ ਕੋਈ ਖਾਸ ਧਿਆਨ ਨਹੀਂ ਦਿੱਤਾ। ਜਦੋਂ ਕਿ ਪਤਾ ਹੋਇਆ ਵੀ ਇਹ ਇੰਜੈਕਸ਼ਨ ਦੀ ਮਾਰਕੀਟ ਦੇ ਵਿੱਚ ਇੰਨੀ ਡਿਮਾਂਡ ਆ
ਤੇ ਉਹ ਉਹਨੂੰ ਪੂਰਾ ਸਰਕਾਰ ਦਾ ਫਰਜ਼ ਬਣਦਾ ਪੂਰਾ ਕਰਨਾ, ਕਿਉਂਕਿ ਇਹ ਸਰਕਾਰ ਦੇ ਕੰਮ ਹੈ, ਆਪਾਂ ਸਰਕਾਰ ਇਸੇ ਕੰਮ ਲਈ ਚੁਣੀ। ਪਰ ਇੱਥੇ ਦੇਖਣ ਵਿੱਚ ਇਹ ਮਿਲਿਆ ਗਿਆ ਕਿ ਉਹ ਇੰਜੈਕਸ਼ਨ ਜਿਹੜੇ ਆ ਕੁਛ ਹੌਸਪੀਟਲਾਂ ਨੂੰ ਸਪਲਾਈ ਕਰਤੇ, ਉਹਨਾਂ ਨੇ ਗਾਹ ਆਪਣੇ ਕੋਈ ਬਲੈਕੀ ਜਾਂ ਕਿੱਦਾਂ ਉਹ ਹਾਇਰ ਕਰਕੇ ਉਹ ਬਲੈਕ ਹੋ ਰਹੇ ਆ ਸਿੱਧਾ, ਵੀ ਕਿਸੇ ਵੀ ਤੁਸੀਂ ਜਾ ਕੇ ਮੈਡੀਕਲ ਸਟੋਰ ਤੋਂ ਨਹੀਂ ਲੈ ਸਕਦੇ। ਜੀ ਜੀ ਜਦ ਕਿ ਸਰਕਾਰਾਂ ਨੂੰ ਚਾਹੀਦਾ ਵੀ ਉਹ ਹਰੇਕ ਹੌਸਪੀਟਲ ਵਿੱਚ ਉਹ ਫ੍ਰੀ ਦਿੱਤੇ ਜਾਣ, ਤਾਂ ਕਿ ਆਮ ਪਬਲਿਕ ਦੇ ਵੀ ਭਾਰ ਘੱਟ ਪਵੇ। ਹੁਣ 3,500 ਜੀ ਦਾ ਇੰਜੈਕਸ਼ਨ ਜੇ 50,000 ਤੱਕ ਲਵਾਉਣਾ ਹੋਵੇ, ਕੋਈ ਲਵਾ ਸਕਦਾ ਕੋਈ ਨਹੀਂ ਲਵਾ ਸਕਦਾ, ਹਰੇਕ ਦੀ ਇੰਨੀ ਪਹੁੰਚ ਨਹੀਂ ਹੁੰਦੀ, ਕਿਉਂਕਿ ਉਹਦੀਆਂ 6 ਡੋਜ਼ ਲੱਗਦੀਆਂ। ਜੇ ਆਪਾਂ ਦੇਖਿਆ ਜਾਵੇ ਬਲੈਕ ਸੇ ਲੈ ਕੇ 6 ਡੋਜ਼ ਲਗਾਉਣੀਆਂ ਬਹੁਤ ਆਮ ਇਨਸਾਨ ਲਈ ਬਹੁਤ ਹਾਰਡ ਆ ਜੀ। ਜੀ ਤੇ ਜਿਹੜੇ ਆਪਣੇ ਸਪਲਾਈ ਕੀਤੇ ਗਏ ਆ, ਇਹ ਸਰਕਾਰੀ ਹਸਪਤਾਲ ਕੀਤੇ ਗਏ ਜਾਂ ਪ੍ਰਾਈਵੇਟ ਹਸਪਤਾਲ ਨੂੰ? ਨਹੀਂ, ਜਿੱਦਾਂ ਮੈਂ ਤਾਂ ਜਿਸ ਹੋਸਪਿਟਲ ਐਡਮਿਟ ਸੀਗਾ ਉਹ ਪ੍ਰਾਈਵੇਟ ਹੋਸਪਿਟਲ ਸੀਗਾ ਫਿਲਹਾਲ, ਜੀ ਪਹਿਲਾਂ ਅਰੇਂਜ ਨਹੀਂ ਹੁੰਦਾ ਸੀ, ਬਾਅਦ ਵਿੱਚ ਹੋਸਪਿਟਲ ਵਾਲਿਆਂ ਨੇ ਅਰੇਂਜ ਕਰ ਲਿਆ ਉਹ। ਜੀ ਪਰ ਜਦੋਂ ਵੀ ਅਰੇਂਜ ਕਰਦੇ ਆ ਉਹ ਹਰੇਕ ਪੇਸ਼ੈਂਟ ਨੂੰ ਕਹਿੰਦੇ ਤੇ ਤੁਸੀਂ ਆਪਣੇ ਤੌਰ ਤੇ ਵੀ ਟਰਾਈ ਕਰੋ ਲਵਣ ਦੀ, ਤਾਂ ਅਸੀਂ ਵੀ ਟਰਾਈ ਕਰਦੇ ਆ, ਉਹਨਾਂ ਨੂੰ ਵੀ ਨਹੀਂ ਸਪਲਾਈ ਮਿਲਦੀ, ਤੇ ਇਸ ਕਰਕੇ ਉਹ ਹਰੇਕ ਪੇਸ਼ੈਂਟ ਨੂੰ ਇਦਾਂ ਕਹਿੰਦੇ ਤੁਸੀਂ ਆਪਣੇ ਤੌਰ ਤੇ ਵੀ ਟਰਾਈ ਕਰੋ, ਅਸੀਂ ਵੀ ਟਰਾਈ ਕਰਦੇ ਆ ਜੀ। ਇਹ ਕੀ ਕਿੰਨਾ ਕੁ ਯਕੀਨ ਦੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਹੋਸਪਿਟਲ ਵਾਲੇ ਆ ਉਹ ਨਹੀਂ, ਉਹ ਵੀ ਨਹੀਂ ਕੁਛ ਇਦਾਂ ਦਾ ਕਰ ਰਹੇ ਕਿ ਵੀ ਉਹ ਵੀ ਜ਼ਿਆਦਾ ਪੈਸੇ ਨਹੀਂ ਖਰੀਦਣਾ, ਜ਼ਿਆਦਾ ਪੈਸੇ ਨਹੀਂ ਹਰ ਇੱਕ ਤੋਂ ਲੈਣਾ ਚਾਹੁੰਦੇ ਕਿ ਹੇਰਾ ਫੇਰੀ ਹੋਸਪਿਟਲ ਵਾਲੇ ਵੀ ਕਰ ਸਕਦੇ ਆ? ਨਹੀਂ ਦੇਖੋ, ਸਾਰੇ ਇਨਸਾਨ ਇੱਕੋ ਜਿਹਾ ਨਹੀਂ ਹੁੰਦੇ ਜੀ, ਡਾਕਟਰ ਵੀ ਆਮ ਇਨਸਾਨ ਹੀ ਆ। ਜਿੱਦਾਂ ਮੈਂ ਤਾਂ ਦੇਖਿਆ ਜਿੰਨੀ ਕੇਅਰ ਯਾਨੀ ਕਿ ਉੱਥੇ ਜਾ ਕਰ ਰਹੇ ਆ, ਇੰਨੀ ਕੇਅਰ ਨਹੀਂ ਕਰਦੇ ਸੀਗੇ ਅੱਗੇ, ਕਿਉਂਕਿ ਹੁਣ ਕਰੋਨਾ ਡਿਪਾਰਟਮੈਂਟ ਵਾਲੇ ਉਹਨਾਂ ਨੇ ਆਪਣੇ ਆਪ ਨੂੰ ਵੀ ਸੇਫ ਰੱਖਣਾ ਜੀ, ਉਹਨੇ ਹਰੇਕ ਤਰ੍ਹਾਂ ਦੇ ਪੇਸ਼ੈਂਟ ਨੂੰ ਦੇਖਣਾ, ਜੀ ਤੇ ਇਹ ਨਹੀਂ ਆਪਾਂ ਕਹਿ ਸਕਦੇ ਵੀ ਸਾਰੇ ਡਾਕਟਰ ਇੱਕੋ ਜਿਹੇ ਆ। ਕੁਛ ਇੱਕ ਡਾਕਟਰ ਹੁੰਦੇ ਆ ਜਿਹੜੇ ਤੁਸੀਂ ਆਪਾਂ ਮੀਡੀਆ ਦੇਖਦੇ ਵੀ ਬਦਨਾਮ ਹੋਏ ਹੋ ਇਹਨਾਂ ਕੰਮਾਂ ਲਈ, ਪਰ ਜੀ ਸਾਰੇ ਮਾੜੇ ਵੀ ਨਹੀਂ ਤੇ ਸਾਰੇ ਚੰਗੇ ਵੀ ਨਹੀਂ ਆਪਾਂ ਕਹਿ ਸਕਦੇ। ਸਾਰੇ ਚੰਗੇ ਵੀ ਨਹੀਂ। ਹਾਂ ਇਹ ਤਾਂ ਬਿਲਕੁਲ ਗੱਲ ਸਹੀ ਆ ਕਿ ਸਾਰੇ ਮਾੜੇ ਵੀ ਨਹੀਂ ਹੋ ਤੇ ਸਾਰੇ ਚੰਗੇ ਵੀ ਨਹੀਂ ਹੋ। ਆਪਾਂ ਹਾਂਜੀ ਇਸੇ ਤਰ੍ਹਾਂ ਹੀ ਕੁਐਸਚਨ ਥੋੜੇ ਹੋਰ ਵੀ ਨੇ, ਲੇਕਿਨ ਜਿਹੜਾ ਸਮਾਂ ਆ ਉਹ ਜਲਦੀ ਹੋ ਜਾਂਦਾ, ਬ੍ਰੇਕ ਜਿਹੜੀ ਆ ਉਹ ਵੀ ਜ਼ਰੂਰੀ ਹੁੰਦੀ ਆ, ਕਿਉਂਕਿ ਗੱਲਾਂ ਦੇ ਵਿੱਚ ਗੱਲਾਂ ਕਰਦੇ ਕਰਦੇ ਜਿਹੜਾ ਸਮਾਂ ਆ ਉਹ ਪਤਾ ਨਹੀਂ ਕਦੋਂ ਬੀਤ ਜਾਂਦਾ। ਤੇ ਬਰਾੜ ਸਾਹਿਬ ਨੂੰ ਆ ਕਹਾਂਗੇ ਸਾਡੇ ਨਾਲ ਤੁਸੀਂ ਜੁੜੇ ਰਹੋ, ਆਪਾਂ ਇੱਕ ਛੋਟੀ ਜਿਹੀ ਬ੍ਰੇਕ ਲਵਾਂਗੇ, ਉਸ ਬ੍ਰੇਕ ਤੋਂ ਬਾਅਦ ਕੁਛ ਹੋਰ ਗੱਲਾਂ ਨੇ ਜਿਹੜੀਆਂ ਆਪਾਂ ਇੰਡੀਆ ਬਾਰੇ, ਉੱਥੇ ਦੇ ਮੈਡੀਕਲ ਬਾਰੇ ਜਾਂ ਉੱਥੇ ਦੇ ਸਿਸਟਮ ਬਾਰੇ ਕਿ ਉੱਥੇ ਕਿਉਂ ਨਹੀਂ ਬਿਹਤਰ ਹੋ ਰਿਹਾ, ਕਿਉਂਕਿ ਉਸ ਮੁਲਕ ਦੇ ਵਿੱਚ ਮੈਂ ਮੰਨਦਾ ਕਿ ਕਾਫੀ ਮਿਹਨਤੀ ਲੋਕ ਰਹਿੰਦੇ ਨੇ, ਔਰ ਉਹ ਮਿਹਨਤ ਜਿਹੜੇ ਲੋਕ ਨੇ ਬਾਹਰ ਮੁਲਕਾਂ ਦੇ ਵਿੱਚ ਗਏ ਉੱਥੇ ਜਾ ਕੇ ਮਿਹਨਤ ਕਰਕੇ ਉਹ ਲੋਕ ਕਾਮਯਾਬ ਨੇ, ਔਰ ਫਿਰ ਉੱਥੇ ਕਿਹੜੀ ਐਸੀ ਗਲਤ ਚੀਜ਼ ਚੱਲਣ ਰਹੀ ਆ ਜਾਂ ਕੀ ਗਲਤ ਹੋ ਰਿਹਾ, ਜਿਹੜਾ ਸਰਕਾਰਾਂ ਵੀ ਫੇਲ ਹੋ ਗਈਆਂ, ਆਮ ਪਬਲਿਕ ਜਿਹੜੀ ਆ ਉਹ ਵੀ ਫੇਲ ਹੋ ਰਹੀ ਆ। ਤੇ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ, ਦੇਖਦੇ ਰਹੋ ਜਸ ਟੀਵੀ ਤੇ, ਆਪਾਂ ਕੁਛ ਗੱਲਾਂ ਨੇ ਜਿਹੜੀਆਂ ਉਹ ਬ੍ਰੇਕ ਤੋਂ ਬਾਅਦ ਫਿਰ ਕਲੀਅਰ ਕਰਾਂਗੇ ਤੇ ਫਿਰ ਲੈ ਕੇ ਆਉਣੇ। ਬਰਾੜ ਸਾਹਿਬ ਨੂੰ ਇੱਕ ਵਾਰ ਜੁੜੇ ਰਹੋ, ਦਿਓ ਇੱਕ ਬ੍ਰੇਕ ਦਾ ਵੇਲਾ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਨਿੱਘਾ ਸਵਾਗਤ ਹੈ ਸਾਰੇ ਜਸ ਟੀਵੀ ਦੇਖ ਰਹੇ ਦਰਸ਼ਕਾਂ ਦਾ। ਆਪਾਂ ਗੱਲਬਾਤ ਕਰ ਰਹੇ ਸੀ ਮਨਦੀਪ ਸਿੰਘ ਬਰਾੜ, ਜੋ ਇੰਡੀਆ ਤੋਂ ਆਪਣੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੇ ਬਾਰੇ ਆਪਾਂ, ਉਹਨਾਂ ਨੇ ਆਪਣੇ ਬਾਰੇ ਵੀ ਦੱਸਿਆ, ਆਪਾਂ ਹੋਰ ਵੀ ਉਹਨਾਂ ਨੂੰ ਕੁਐਸਚਨ ਪੁੱਛੇ, ਲੇਕਿਨ ਕਾਫੀ ਕੁਐਸਚਨ ਹੋਰ ਨੇ ਜਿਹੜੇ ਆਪਾਂ ਪੁੱਛ ਕੇ ਇੱਕ ਪਬਲਿਕ ਨੂੰ ਦੱਸਣਾ ਚਾਹੁੰਦੇ ਕਿ ਜੋ ਵੀ ਇੰਡੀਆ ਦੇ ਵਿੱਚ ਬੈਠਾ, ਕਿਤੇ ਵੀ ਬੈਠਾ ਜਾਂ ਇੱਥੇ US 'ਚ ਬੈਠਾ, ਖੈਰ US ਤਾਂ ਇਦਾਂ ਦੀ ਪ੍ਰੋਬਲਮ ਨਹੀਂ ਹੈ ਹੁਣ, ਕਿ ਮੈਡੀਸਨ ਜਿਹੜੀ ਆ ਉਹੀ ਜਿਹੜੀ ਆ ਬਲੈਕ ਦੇ ਵਿੱਚ ਵਿਕ ਰਹੀ ਆ, ਬੜੀ ਹੀ ਹੈਰਾਨੀ ਦੀ ਔਰ ਮੈਂ ਕਹੂੰਗਾ ਕਿ ਮੰਦਭਾਗੀ ਗੱਲ ਆ ਕਿ ਇੱਕ ਸਰਕਾਰ ਤੋਂ ਮੈਡੀਸਨ ਨਹੀਂ ਕੰਟਰੋਲ ਹੋ ਰਹੀ, ਤੇ ਆਪਾਂ ਇੰਨਾ ਵੱਡਾ ਜਿਹੜਾ ਦੇਸ਼ ਆ, ਨੰਬਰ 1 ਪਾਪੂਲੇਸ਼ਨ ਹੈ ਦੁਨੀਆ ਦੇ ਵਿੱਚ, ਉਸ ਨੂੰ ਕਿੱਦਾਂ ਕੰਟਰੋਲ ਕਰਾਂਗੇ? ਕਿ ਸਿਸਟਮ ਨਹੀਂ ਹੈ ਸਾਡੇ ਕੋਲ, ਇੱਕ ਮੈਡੀਸਨ ਦਾ ਸਿਸਟਮ ਖਤਮ ਹੋ ਗਿਆ ਕਿ ਮੈਡੀਸਨ ਬਲੈਕ ਦੇ ਵਿੱਚ ਵਿਕ ਰਹੀ ਆ, ਇਹ ਬੜੀ ਹੀ ਮੰਦਭਾਗੀ ਗੱਲ ਹੈ, ਉਹ ਬੜੀ ਹੀ ਜਿਹਨੂੰ ਮੈਂ ਗਲਤ ਗੱਲ ਮੰਨਦਾ, ਬਹੁਤ ਹੀ ਗਲਤ, ਕਿ ਆਮ ਬੰਦਾ ਕਿੱਥੇ ਜਾਊਗਾ ਜੇ ਬਲੈਕ ਦੇ ਵਿੱਚ ਮੈਡੀਸਨ ਵਿਕੂਗੀ। ਔਰ ਜੇ ਤੁਸੀਂ ਵੀ ਇਸ ਸ਼ੋਅ ਦਾ ਹਿੱਸਾ ਬਣਨਾ ਚਾਹੁੰਦੇ ਹੋ ਜਾਂ ਕਿਸੇ ਪਿੰਡ ਵਿੱਚ ਬੈਠੇ ਹੋ, ਜੇ ਤੁਹਾਨੂੰ ਇਹ ਲੱਗਦਾ ਕਿ ਆਪਣੇ ਗੈਸਟ ਜਿਹੜੇ ਨੇ ਉਹਨਾਂ ਦੀ ਇਨਫੋਰਮੇਸ਼ਨ ਗਲਤ ਆ ਜਾਂ ਉਹ ਗਲਤ ਦੱਸ ਰਹੇ ਨੇ, ਤੁਸੀਂ ਜ਼ਰੂਰ ਸਾਨੂੰ ਕਾਲ ਕਰ ਸਕਦੇ ਹੋ ਹੇਠ ਲਿਖੇ ਨੰਬਰਾਂ ਤੇ, ਜਾਂ ਮੇਰਾ ਪਰਸਨਲ ਨੰਬਰ ਮੈਂ ਹਰ ਵਾਰੀ ਬੋਲਦਾ ਕਿ 317-558-5385, ਜਿੰਨੇ ਵੀ ਮੇਰੇ ਗੈਸਟ ਹੁੰਦੇ ਨੇ ਮੇਰੇ ਕੋਲੋਂ ਦੇ ਨੰਬਰ ਹੁੰਦੇ ਨੇ, ਤੁਹਾਨੂੰ ਲੱਗੇ ਕਿ ਇਹ ਗੈਸਟ ਨੇ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ ਫਾਲਸ ਹੈ ਜਾਂ ਫੇਕ ਗੈਸਟ ਲੱਗਦਾ, ਤੁਸੀਂ ਜ਼ਰੂਰ ਸਾਨੂੰ ਕਾਲ ਕਰਕੇ ਪੁੱਛ ਸਕਦੇ ਹੋ। ਸਾਡੀ ਕੋਸ਼ਿਸ਼ ਹੈ ਜਸ ਟੀਵੀ ਦੀ ਕਿ ਆਪਾਂ ਹਰ ਇੱਕ ਚੀਜ਼ ਹੈ ਜਿਹੜੀ ਉਹਨੂੰ ਬਿਲਕੁਲ ਤੋਲ ਮੋਲ ਕੇ, ਉਹ ਜਿਹੜੀ ਸੱਚੀ ਚੀਜ਼ ਹੈ ਜਾਂ ਸੱਚੀ ਸਟੇਟਮੈਂਟ ਹੈ ਉਹ ਲਿਆ ਕੇ ਤੁਹਾਡੇ ਪੇਸ਼ ਕਰੀਏ, ਤਾਂ ਕਿ
ਆਮ ਪਬਲਿਕ ਦਾ ਵਿਊ ਜਿਹੜਾ ਉਹ ਮੂਹਰੇ ਆ ਸਕੇ, ਇਹ ਨਾ ਹੋਵੇ ਕਿ ਆਮ ਪਬਲਿਕ ਜਿਹੜੀ ਆ ਉਹ ਦੱਬ ਕੇ ਰਹਿ ਜਾਵੇ, ਜਾਂ ਜੋ ਜਿਹਨੂੰ ਸੋ ਕਾਲਡ ਗੋਦੀ ਮੀਡੀਆ ਕਹਿੰਦੇ ਨੇ, ਜਾਂ ਜਿਹੜੇ ਮੀਡੀਆ ਵਾਲੇ ਨਹੀਂ ਸਹੀ ਖਬਰਾਂ ਦਿਖਾਉਂਦੇ, ਅਸੀਂ ਉਹਨਾਂ ਨੂੰ ਵੀ ਮੂਹਰੇ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਤੁਸੀਂ ਐਸੀ ਜੀ ਜਿਹੜੀਆਂ ਗਲਤ ਖਬਰਾਂ ਨੇ ਉਹਨਾਂ ਨੂੰ ਨਾ ਦਵਾਓ, ਉਹਨੂੰ ਮੂਹਰੇ ਲੈ ਕੇ ਆਓ। ਜਿਸ ਤਰ੍ਹਾਂ ਮਨਦੀਪ ਸਿੰਘ ਨੇ ਦੱਸਿਆ ਕਿ ਕਈ ਲੋਕ ਬਿਮਾਰੀ ਹੀ ਲੁਕੋਈ ਜਾਂਦੇ ਨੇ ਕਿ ਸਾਨੂੰ ਆਹ ਬਿਮਾਰੀ ਲੱਗ ਗਈ, ਬੜੀ ਹੀ ਮਾੜੀ ਗੱਲ ਹੈ ਕਿ ਜੇ ਤੁਹਾਨੂੰ ਬਿਮਾਰੀ ਹੈ ਉਹਦਾ ਇਲਾਜ ਤੁਹਾਨੂੰ ਲੱਭ ਗਿਆ ਜਾਂ ਉਹਤੋਂ ਰਿਲੀਫ ਮਿਲ ਗਈ, ਤੁਸੀਂ ਜ਼ਰੂਰ ਲਓ। ਆਪਾਂ ਫਿਰ ਇੱਕ ਵਾਰ ਸਵਾਗਤ ਕਰਦੇ ਹਾਂ ਮਨਦੀਪ ਸਿੰਘ ਬਰਾੜ ਦਾ, ਅਤੇ ਉਹਨਾਂ ਨੂੰ ਕੁਐਸਚਨ ਪੁੱਛਿਆ। ਮਨਦੀਪ ਸਿੰਘ ਤੁਹਾਡਾ ਫਿਰ ਸਵਾਗਤ ਹੈ ਜਸ ਟੀਵੀ 'ਤੇ ਜੀ। ਹਾਂਜੀ, ਆਪਾਂ ਫਿਰ ਉੱਥੇ ਵਾਪਸ ਉਹ ਗੱਲਾਂ 'ਤੇ ਆਉਂਦੇ ਜਿਹੜੀ ਤੁਸੀਂ ਗੱਲ ਕਹੀ ਸੀ, ਬੜੀ ਉਹ ਦਿਲ ਨੂੰ ਚੁੱਭੀ ਕਿ ਇੱਕ ਐਸਾ ਮੁਲਕ ਜਿੱਥੇ ਜਿਹੜੀ ਮੈਡੀਕੇਸ਼ਨ ਆ ਜਿਹੜੀ ਆਮ ਇੱਥੇ ਤਾਂ ਫ੍ਰੀ ਵੀ ਮਿਲਦੀ ਆ ਜਾਂ ਕੋਈ ਜ਼ਿਆਦਾ ਮਹਿੰਗੀ ਆ, ਉਹਦੀ ਵੀ ਬਲੈਕ ਨਹੀਂ ਹੁੰਦੀ। ਕਦੀ ਨਹੀਂ ਸੁਣਿਆ ਕਿ ਯੂਨਾਈਟਿਡ ਸਟੇਟ ਦੇ ਵਿੱਚ ਕਦੀ ਕੋਈ ਮੈਡੀਕੇਸ਼ਨ ਬਲੈਕ ਹੁੰਦੀ ਹੋਵੇ। ਜੇ ਹੁੰਦੀ ਆ ਤਾਂ ਉਹਨੂੰ ਜਲਦੀ ਫੜ ਲੈਂਦੇ ਆ, ਉਹ ਵੀ ਕੋਈ ਐਸੀ ਮੈਡੀਸਨ ਹੁੰਦੀ ਆ ਜਿਹਦੇ ਵਿੱਚੋਂ ਮੈਡੀਸਨ ਤੋਂ ਹੋਰ ਕੋਈ ਡਰੱਗ ਬਣਾਉਂਦੇ ਨੇ ਜਾਂ ਕੋਈ ਹੋਰ ਕੋਈ ਧੰਦੇ ਕਰਦੇ ਨੇ, ਉਹਨੂੰ ਜਲਦੀ ਫੜ ਲੈਂਦੇ ਨੇ। ਜਾਂ ਜਿਹੜੀ ਤੁਸੀਂ ਗੱਲ ਕਹੀ ਕਿ ਜਿਹੜਾ 1500 ਦਾ ਟੀਕਾ ਉਹ 30-35 ਹਜ਼ਾਰ 'ਚ ਮਿਲ ਰਿਹਾ, ਉਹਦੇ ਬਾਰੇ ਮੈਂ ਜਾਣਨਾ ਚਾਹੂੰਗਾ ਹੋਰ ਥੋੜ੍ਹਾ ਜਿਹਾ। ਹਾਂਜੀ, ਕਿਉਂਕਿ ਇਹਦੇ ਵਿੱਚ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਹੈ ਜੀ। ਮੈਂ ਹੋਸਪਿਟਲ ਐਡਮਿਟ ਸੀਗਾ ਤੇ ਮੇਰਾ ਆਕਸੀਜਨ ਲੈਵਲ ਜਿੱਦਾਂ ਕਾਫੀ ਡਾਊਨ ਹੋ ਗਿਆ, ਆਕਸੀਜਨ ਲੱਗ ਗਈ। ਉਦੋਂ ਬਾਅਦ ਚ ਸਿਟੀ ਸਕੈਨਰ ਚ ਲੰਗ ਇਨਫੈਕਸ਼ਨ ਦੀ ਆ ਗਈ ਪ੍ਰੋਬਲਮ, ਉਹਦੇ ਲਈ ਫਿਰ ਉਹ ਇੰਜੈਕਸ਼ਨ ਦੀ ਲੋੜ ਪੈਂਦੀ ਆ, ਰੈਮਡੈਸਿਵਿਰ ਇੰਜੈਕਸ਼ਨ ਹੈ ਜਿੱਦਾਂ। ਤੇ ਉਹਦੇ ਕਰਕੇ ਜਿੱਦਾਂ ਹੋਸਪਿਟਲ ਵਾਲਿਆਂ ਕੋਲ 2 ਇੰਜੈਕਸ਼ਨ ਸੀ, ਉਹਨਾਂ ਨੇ ਉਹ ਮੇਰੇ ਲਾਏ ਤਾਂ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ। ਉਹਦੀਆਂ 6 ਡੋਜ਼ ਲੱਗਦੀਆਂ, ਉਹਨਾਂ ਨੇ ਜਿਹੜੀਆਂ ਅਗਲੀਆਂ 4 ਡੋਜ਼ ਲੱਗਣੀਆਂ ਸੀ ਉਹ ਇੱਕ ਦਿਨ 'ਚ 1 ਡੋਜ਼ ਲਾਉਂਦੇ ਸੀਗੇ। ਉਹਦੇ ਕਰਕੇ ਫਿਰ ਡਾਕਟਰਾਂ ਨੇ ਜਦੋਂ ਸਾਨੂੰ ਦੱਸਿਆ ਵੀ ਇਹ ਇੰਜੈਕਸ਼ਨ ਮੈਂ ਨਹੀਂ ਰਿਹਾ, ਤੁਸੀਂ ਆਪਣੇ ਤੌਰ 'ਤੇ ਟਰਾਈ ਕਰੋ। ਅਸੀਂ ਜਦੋਂ ਆਪਣੇ ਤੌਰ 'ਤੇ ਟਰਾਈ ਕੀਤਾ, ਸਾਰੇ ਆਪਣੇ ਫਰੈਂਡ ਸਰਕਲ ਜਾਂ ਰਿਸ਼ਤੇਦਾਰਾਂ ਜਦੋਂ ਕਿਹਾ, ਉਹਨਾਂ ਨੇ ਬਾਹਰ ਪਤਾ ਕੀਤਾ ਤੇ ਜਲੰਧਰ ਮਾਰਕੀਟ ਦੇ ਵਿੱਚ ਤਾਂ ਕੀ ਚੰਡੀਗੜ੍ਹ ਹੋਰ ਕਿਤੇ ਵੀ ਉਹ ਮੈਡੀਸਿਨ ਜਿੱਦਾਂ ਅਵੇਲੇਬਲ ਨਹੀਂ ਸੀਗੀ ਆਮ ਸਟੋਰ 'ਤੇ। ਫਿਰ ਜਦੋਂ ਪਤਾ ਕੀਤਾ ਗਾਂਹ ਤੋਂ ਗਾਂਹ, ਤੇ ਫਿਰ ਉਹ ਮਿਲ ਰਹੀ ਸੀ ਤਾਂ ਬਲੈਕ ਵਿੱਚ ਮਿਲ ਰਹੀ। ਕੋਈ 35 ਹਜ਼ਾਰ ਮੰਗ ਰਿਹਾ ਸੀ, ਕੋਈ 40 ਹਜ਼ਾਰ ਮੰਗ ਰਿਹਾ ਸੀ, ਜਦਕਿ ਉਹਦਾ ਪ੍ਰਿੰਟ ਰੇਟ ਸੀਗਾ 3500 ਰੁਪਈਏ। ਫਿਰ ਅਸੀਂ ਕਿਸੇ ਨਾਲ ਕਿਸੇ ਵੀ ਤਰੀਕੇ ਨਾਲ ਅਸੀਂ ਆਪਣਾ ਅਰੇਂਜਮੈਂਟ ਕਰਕੇ ਤਾਂ ਜਿੱਦਾਂ ਉਹ ਇੰਜੈਕਸ਼ਨ ਪੂਰੇ ਲਵਾਏ। ਪਰ ਗੱਲ ਇੱਥੇ ਇਹ ਆਉਂਦੀ, ਬਹੁਤ ਸਾਰੇ ਜਿੱਦਾਂ ਨਾਲ ਦੇ ਬੈੱਡ ਤੇ ਜਾਂ ਹੋਰ ਪੇਸ਼ੈਂਟ ਏਦਾਂ ਦੇ ਸੀਗੇ, ਉਹ ਇੰਨੇ ਪੈਸੇ ਨਹੀਂ ਖਰਚ ਕਰ ਸਕਦੇ ਸੀਗੇ। ਉਹਨਾਂ ਦੇ ਵਿੱਚੋਂ ਜਦੋਂ ਆਪਾਂ ਨੂੰ ਪ੍ਰੋਪਰ ਇਲਾਜ ਨਹੀਂ ਮਿਲਦਾ, ਫਿਰ ਕੋਈ ਵੀ ਹੈਪਨ ਹੋਣਾ ਉਹ ਤਾਂ ਜ਼ਰੂਰੀ ਆ ਜੀ। ਤੇ ਆਪਾਂ ਤਾਂ ਜਿੱਦਾਂ ਸੋਚਦੇ ਸੀਗੇ ਵੀ ਇਹ ਇੰਜੈਕਸ਼ਨ ਜੇ ਇੰਨਾ ਵਧੀਆ, ਮੇਰੇ ਇੱਕ ਇੰਜੈਕਸ਼ਨ ਲੱਗਣ ਤੋਂ ਬਾਅਦ 'ਚ ਮੈਂ ਇੰਨੀ ਜਲਦੀ ਆਪਣੇ ਨੂੰ ਬੈਟਰ ਫੀਲ ਕਰਦਾ ਸੀਗਾ, ਵੀ ਇਹ ਸਰਕਾਰਾਂ ਨੂੰ ਚਾਹੀਦਾ ਇਹ ਇੰਜੈਕਸ਼ਨ ਦੀ ਜਾਣੀ ਕਿ ਨਾ ਹਰੇਕ ਹੋਸਪਿਟਲ ਨੂੰ ਸਪਲਾਈ ਦਿੱਤੀ ਜਾਵੇ, ਤੇ ਉਹ ਵੀ ਫ੍ਰੀ ਆਫ ਕੋਸਟ। ਜੇ ਆਪਾਂ ਉਹ ਫ੍ਰੀ ਆਪਾਂ ਨੂੰ ਮਿਲਦਾ ਤੇ ਉਹਦੀ ਬਲੈਕੇਜ ਬਿਲਕੁਲ ਖਤਮ ਹੋ ਜਾਣੀ। ਤੇ ਜਦੋਂ ਉਹ ਮਿਲ ਹੀ ਨਹੀਂ ਰਿਹਾ, ਫਿਰ ਬਲੈਕ ਹੋਣੀ ਤਾਂ ਲਾਜ਼ਮੀ ਆ ਜੀ। ਪੇਸ਼ੈਂਟ ਜ਼ਿਆਦਾ ਆ ਤੇ ਦਵਾਈ ਘੱਟ ਆ, ਇਸ ਕਰਕੇ ਬਲੈਕ ਤਾਂ ਹੋਣਾ ਹੀ ਆ ਜੀ। ਜੀ, ਇਹ ਜਿਹੜਾ ਟੀਕਾ ਫਿਰ ਤੁਸੀਂ ਆਪ ਅਰੇਂਜ ਕੀਤਾ ਜਾਂ ਹਸਪੀਟਲ ਨੇ ਅਰੇਂਜ ਕੀਤਾ? ਨਹੀਂ, ਸਾਨੂੰ ਹਸਪੀਟਲ ਵਾਲਿਆਂ ਨੇ ਕਿਹਾ ਸੀ ਤੁਸੀਂ ਆਪਣੇ ਤੌਰ ਤੇ ਅਰੇਂਜਮੈਂਟ ਕਰੋ, ਪਰ ਬਾਅਦ ਵਿੱਚ ਉਹਨਾਂ ਨੇ ਸਾਨੂੰ ਅਰੇਂਜ ਕਰਕੇ ਦਿੱਤਾ ਜੀ। ਹਾਲਾਂਕਿ ਉਹਨਾਂ ਨੇ ਸਾਡੇ ਕੋਲੋਂ ਜ਼ਿਆਦਾ ਕੋਸਟ ਨਹੀਂ ਲਈ, ਪਰ ਯਾਨੀ ਕਿ ਬਹੁਤ ਔਖਾ ਅਰੇਂਜ ਕੀਤਾ ਜੀ। ਜੀ, ਮਤਲਬ 35-35 ਹਜ਼ਾਰ ਦਾ ਇੱਕ ਟੀਕਾ, ਜਿਹੜੇ 6 ਟੀਕੇ ਲਾਉਣੇ ਪਏ। ਹਾਂਜੀ, ਉਹ 3500 ਦਾ ਸੀਗਾ। ਹਾਂਜੀ, ਜਿਹੜਾ ਹੈਗਾ 3500 ਦਾ, ਲੇਕਿਨ ਬਲੈਕ ਹੋ ਰਹੀ 35 ਹਜ਼ਾਰ ਦੀ। ਹਾਂਜੀ, 50 ਹਜ਼ਾਰ ਤੱਕ ਬਲੈਕ ਹੋ ਰਹੀ ਜੀ। ਮੇਰੇ ਫਰੈਂਡ ਸਰਕਲ ਆ ਜਿਹਨਾਂ ਨੇ, ਕਿਸੇ ਨੇ 42 ਹਜ਼ਾਰ ਦਾ ਲਿਆ, ਕਿਸੇ ਨੇ 40 ਹਜ਼ਾਰ ਦਾ ਲਿਆ। ਹਾਂਜੀ, ਇਹ ਬੜੀ ਹੀ ਮਾੜੀ ਗੱਲ ਹੈ ਜਿਹੜੀ ਤੁਸੀਂ ਦੱਸ ਰਹੇ ਹਾਂ ਕਿ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਤੁਹਾਨੂੰ ਵੀ ਕੁਐਸਚਨ ਪੁੱਛੂੰਗਾ ਕਿ ਥੋੜ੍ਹੇ ਹੋਰ ਸਾਲ ਡੇਢ ਸਾਲ ਨੂੰ ਵੋਟਾਂ ਆਉਣੀਆਂ ਨੇ ਇੰਡੀਆ ਦੇ ਵਿੱਚ। ਮੈਂ ਕਹੂੰਗਾ ਕਿ ਗੱਲ ਆਪਣੀ ਚੱਲਦੀ ਕਰੋਨਾ 'ਤੇ, ਲੇਕਿਨ ਇਸ ਮੈਡੀਸਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਅੱਜ ਕਰੋਨਾ ਦੀ ਮਹਾਂਮਾਰੀ ਆ, ਕੱਲ੍ਹ ਨੂੰ ਕੋਈ ਹੋਰ ਵੀ ਆ ਸਕਦੀ ਆ, ਕਿ ਸਰਕਾਰ ਨੂੰ ਬਲੈਕ, ਸਪੈਸ਼ਲੀ ਮੈਡੀਸਨ ਦੀ ਬਲੈਕ 'ਤੇ ਕਿੰਨਾ ਕੁ ਸ਼ਿਕੰਜਾ ਕੱਸਣਾ ਚਾਹੁੰਦਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਹਾਂਜੀ, ਟੋਟਲੀ ਸਰਕਾਰ ਨੂੰ ਇਹਦੇ ਬਾਰੇ ਮੇਰੇ ਹਿਸਾਬ ਨਾਲ ਖਾਸ ਤੌਰ 'ਤੇ ਧਿਆਨ ਦੇਣਾ ਚਾਹੀਦਾ, ਕਿ ਕਿਉਂਕਿ ਜਦੋਂ ਤੱਕ ਇਹ ਬਲੈਕੇਜ ਨਹੀਂ ਖਤਮ ਹੋਣੀ ਉਦੋਂ ਤੱਕ ਟ੍ਰੀਟਮੈਂਟ ਸਹੀ ਨਹੀਂ ਮਿਲਣਾ ਜੀ। ਹੁਣ ਪਿਛਲੇ ਦਿਨਾਂ ਦੇ ਵਿੱਚ ਸ਼ਾਇਦ ਨਿਊਜ਼ ਵਿੱਚ ਤੁਸੀਂ ਸੁਣਿਆ ਹੋਏਗਾ ਕਿ ਇਸ ਇੰਜੈਕਸ਼ਨ ਦੀ ਨਕਲੀ ਡੋਜ਼ ਬਹੁਤ ਜ਼ਿਆਦਾ ਖੇਪ ਜਿੱਦਾਂ ਬਰਾਮਦ ਕੀਤੀ ਗਈ। ਜਦੋਂ ਕਿਸੇ ਚੀਜ਼ ਦੀ ਡਿਮਾਂਡ ਵੱਧਦੀ ਆ ਤੇ ਉਹ ਚੀਜ਼ ਦੀਆਂ ਨਕਲੀ ਦਵਾਈਆਂ ਜਿੱਦਾਂ ਤਿਆਰ ਹੋਣੀਆਂ ਸ਼ੁਰੂ ਹੋ ਗਈਆਂ, ਉਹਨਾਂ ਵਿੱਚ ਕਿਸੇ ਨੇ ਵੀ ਜਦੋਂ ਕੋਈ ਉਹ ਡੋਜ਼ ਲੈਂਦੇ ਆ, ਜੇ ਨਕਲੀ ਲੈ ਲਈ ਉਹਨੂੰ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋਣਾ।
ਜਦ ਤੱਕ ਇੱਥੇ ਸ਼ਿਕੰਜਾ ਨੂੰ ਕੱਸਿਆ ਜਾਂਦਾ ਉਦੋਂ ਤੱਕ ਆਪਾਂ ਇਹ ਬਿਮਾਰੀ ਤੇ ਕਾਬੂ ਨਹੀਂ ਕਰ ਸਕਦੇ। ਇਹਦੇ ਨਾਲ ਹੋਰ ਪ੍ਰੋਬਲਮ ਸਗੋਂ ਵਧਣਗੀਆਂ। ਜੀ, ਜੇ ਤੁਸੀਂ ਕਹਿੰਦੇ ਕਿ ਨਕਲੀ ਦਵਾਈਆਂ, ਕਿੰਨਾ ਕੁ ਤੁਹਾਨੂੰ ਲੱਗਦਾ ਕਿ ਕਿੰਨੇ ਕੁ ਪਰਸੈਂਟ ਕਿਸੇ ਸਰਕਾਰੀ ਮੁਲਾਜ਼ਮਾਂ ਜਾਂ ਜਿਹੜੇ ਉੱਪਰ ਮੰਤਰੀ ਵਗੈਰਾ ਨੇ, ਕਿੰਨੇ ਕੁ ਪਰਸੈਂਟ ਉਹਨਾਂ ਦਾ ਹੱਥ ਆ ਨਕਲੀ ਦਵਾਈਆਂ ਬਣਾਉਣ 'ਚ? ਹਾਂਜੀ, ਇਹਦੇ ਬਾਰੇ ਆਪਾਂ ਪ੍ਰੋਪਰ ਨਹੀਂ ਕਹਿ ਸਕਦੇ ਕਿਉਂਕਿ ਵੀ ਇਹ ਸਰਕਾਰਾਂ ਦਾ ਹੱਥ ਆ ਜਾਂ ਜਿਹੜੇ ਇਸ ਇੰਡਸਟਰੀ ਦੇ ਵਿੱਚ ਹੈਗੇ ਉਹਨਾਂ ਦਾ ਹੱਥ ਆ। ਕਿਉਂਕਿ ਆਪਣੇ ਇੰਡੀਆ ਦੇ ਵਿੱਚ ਖਾਸ ਤੌਰ ਤੇ ਬਹੁਤ ਵੱਡਾ ਕ੍ਰਾਈਮ ਆ ਜਿੱਦਾਂ ਮੈਡੀਕਲ ਲਾਈਨ ਦੇ ਵਿੱਚ। ਬਹੁਤ ਸਾਰੀ ਨਿਊਜ਼ ਆਪਾਂ ਇੱਦਾਂ ਦੇਖਦੇ ਕਿ ਮੈਡੀਸਿਨ ਜਿਹੜੀ ਆ ਉਹ 5 ਜਾਂ 10 ਰੁਪਏ ਦੀ ਹੁੰਦੀ ਆ, ਪਰ ਮਾਰਕੀਟ ਦੇ ਵਿੱਚ ਜਾਂ ਉਹ ਜਾ ਕੇ ਕਈ ਗੁਣਾ ਵੱਧ ਕੇ 100-150 ਤੱਕ ਵਿਕਦੀ। ਇਸ ਕਰਕੇ ਇਹ ਵੱਡੇ ਲੈਵਲ ਦੀ ਜਾਂਚ ਹੋਣੀ ਚਾਹੀਦੀ ਇਹਦੇ ਵਿੱਚ। ਜੀ, ਲੇਕਿਨ ਸਰਕਾਰ ਕਿਉਂ ਨਹੀਂ ਸ਼ਿਕੰਜਾ ਕੱਸ ਰਹੀ? ਮੇਰੇ ਖਿਆਲ ਨਾਲ ਸਰਕਾਰਾਂ ਨੂੰ ਫੰਡ ਹੀ ਉਧਰਲੀ ਸਾਈਡ ਤੋਂ ਮਿਲਦਾ ਜੀ, ਕਿਉਂਕਿ ਠੀਕ ਹੈ, ਸਰਕਾਰਾਂ ਨੂੰ ਫੰਡ ਨਾਲ ਮਤਲਬ ਆ ਜੀ, ਆਮ ਲੋਕਾਂ ਦੀ ਜ਼ਿੰਦਗੀ ਦੀ ਇੱਥੇ ਕੋਈ ਵੈਲਿਊ ਨਹੀਂ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਉਹ ਜਿਹੜਾ ਪਹਿਲਾ ਜ਼ਮਾਨਾ ਸੀ ਕਿ ਲੋਕੀ ਘੱਟ ਪੜ੍ਹੇ ਲਿਖੇ ਸੀ ਜਾਂ ਲੋਕਾਂ ਨੂੰ ਨਹੀਂ ਅਵੇਅਰਨੈਸ ਸੀ, ਹੁਣ ਤਾਂ ਸੋਸ਼ਲ ਮੀਡੀਆ ਕਰਕੇ ਅਵੇਅਰਨੈਸ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਕੀ ਲੋਕੀ ਕੁਐਸਚਨ ਪੁੱਟ ਕਰਨਗੇ ਸਰਕਾਰਾਂ ਨੂੰ? ਹਾਂਜੀ, ਜਿੱਥੋਂ ਤੱਕ ਲੱਗਦਾ ਜਿੱਦਾਂ ਸਰਕਾਰਾਂ ਨੂੰ ਵੀ ਇਸ ਚੀਜ਼ ਬਾਰੇ ਪੂਰੀ ਨੌਲੇਜ ਹੈ ਤੇ ਆਮ ਲੋਕਾਂ ਨੂੰ ਵੀ, ਪਰ ਲੋਕੀ ਜਿਹੜੇ ਆ ਹਲੇ ਜਿੱਦਾਂ ਕੁਛ ਹੱਦ ਤੱਕ ਇਸ ਬਿਮਾਰੀ ਨੂੰ ਆਪ ਹੀ ਲੁਕਾਉਣ ਕਰਕੇ ਇਹ ਬਿਮਾਰੀ ਜ਼ਿਆਦਾ ਵੱਧਦੀ ਆ। ਕਿਉਂਕਿ ਖੁੱਲ੍ਹ ਕੇ ਕੋਈ ਗੱਲ ਨਹੀਂ ਕਰਦਾ, ਜੇ ਕਿਸੇ ਨੂੰ ਪੋਜ਼ਿਟਿਵ ਹੁੰਦੀ ਆ ਤੇ ਉਹ ਇੱਦਾਂ ਨਹੀਂ ਕਹਿੰਦਾ ਕਿ ਵੀ ਮੈਨੂੰ ਕੋਵਿਡ ਪੋਜ਼ਿਟਿਵ ਹੋ ਗਿਆ ਜਾਂ ਇੱਦਾਂ, ਉਹ ਦੂਸਰੇ ਕਹਿੰਦਾ ਮੈਨੂੰ ਨੋਰਮਲ ਵੈਦਰ ਚੇਂਜ ਹੋਣ ਦੇ ਨਾਲ ਖੰਘ ਦੇ ਸ਼ੌਕ ਵੀ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ। ਲੋਕੀ ਇੰਨਾ ਜ਼ਿਆਦਾ ਡਰਦੇ ਆ, ਪਰ ਜਿਹੜੀਆਂ ਸਰਕਾਰਾਂ ਆ ਉਹ ਵੀ ਇਸ ਗੱਲ ਵੱਲ ਜਿੱਦਾਂ ਪਤਾ ਨਹੀਂ, ਇੱਕ ਤਾਂ ਮੈਨੂੰ ਲੱਗਦਾ ਕਿ ਜਿੱਦਾਂ ਹੁਣ ਕਿਸਾਨੀ ਅੰਦੋਲਨ ਚੱਲ ਰਿਹਾ, ਕਿਤੇ ਜੀ ਕਿਤੇ ਇੱਦਾਂ ਚਾਲ ਲੱਗਦੀ ਹੁੰਦੀ ਵੀ ਸਰਕਾਰਾਂ ਦੀ ਇਹੋ ਚਾਲ ਆ ਵੀ ਇਹ ਅੰਕੜੇ ਵਧਾ ਚੜਾ ਕੇ ਪੇਸ਼ ਕੀਤੇ ਜਾਣ, ਲੋਕਡਾਊਨ ਲਾਇਆ ਜਾਵੇ ਤੇ ਕਿਸਾਨਾਂ ਨੂੰ ਉੱਥੋਂ ਕਿਸੇ ਤਰ੍ਹਾਂ ਬੈਕ ਘਰਾਂ ਨੂੰ ਘੱਲਿਆ ਜਾਵੇ। ਕਈ ਵਾਰੀ ਤਾਂ ਇਸ ਹੱਦ ਤੱਕ ਲੱਗਦਾ ਜੀ ਵੀ ਇਹ ਸਾਰੀਆਂ ਚੱਲ ਰਹੀਆਂ, ਪਰ ਜਦੋਂ ਦੇਖਦੇ ਆ ਆਮ ਲੋਕਾਂ ਦੇ ਵਿੱਚ ਇਹ ਪ੍ਰੋਬਲਮ ਹੈਗੀ ਵੀ ਆ, ਸਾਵਧਾਨੀਆਂ ਵਰਤਣੀਆਂ ਵੀ ਚਾਹੀਦੀਆਂ, ਆਪਣੇ ਆਪ ਦਾ ਵੀ ਸੇਫ ਵੀ ਰੱਖਣਾ ਚਾਹੀਦਾ। ਜੀ, ਇੱਕ ਦੋ ਕਿਸਾਨੀ ਆਗੂਆਂ ਦੇ ਬਿਆਨ ਵੀ ਸੁਣੇ ਨੇ। ਮੈਂ ਕਿਹਾ ਸ਼ਾਇਦ ਤੜੂਨੀ ਸਾਹਿਬ ਦਾ ਬਿਆਨ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਰੋਨਾ ਦਾ ਜਿਹੜਾ ਭਾਂਡਾ ਉਹ ਕਿਸਾਨੀ ਅੰਦੋਲਨ ਵਿੱਚ ਫੋਲਣਗੇ। ਉਹ ਮੈਨੂੰ ਬੜੀ ਹੀ ਇੱਕ ਆਕੂੜ ਜਿਹੀ ਸਟੇਟਮੈਂਟ ਲੱਗੀ ਕਿ ਕਿਸਾਨੀ ਅੰਦੋਲਨ ਤੇ ਕਰੋਨਾ ਜਿਹੜਾ ਬਿਮਾਰੀ ਤਾਂ ਹੈ, ਉਹਨੂੰ ਤੁਸੀਂ ਇੰਨਾ ਲਾਈਟਲੀ ਕਿਉਂ ਲੈ ਰਹੇ ਹਾਂ? ਨਹੀਂ ਦੇਖੋ ਜੀ, ਇਹਦੇ ਬਾਰੇ ਤਾਂ ਸੈਂਟਰ ਸਰਕਾਰ ਦਾ ਜਿੱਦਾਂ ਬਹੁਤ ਵੱਡਾ ਹੱਥ ਕਹਿਣਾ ਚਾਹੁੰਦਾ ਮੈਂ, ਕਿਉਂਕਿ ਜੀ ਜੇ ਸਰਕਾਰ ਨੂੰ ਪਤਾ ਹੋਇਆ ਵੀ ਆਪਣੇ ਦੇਸ਼ ਵਿੱਚ ਇੰਨੀ ਵੱਡੀ ਬਿਮਾਰੀ ਫੈਲੀ ਆ ਜਾਂ ਫੈਲ ਰਹੀ ਆ, ਉਹਦੇ ਨਾਲ ਲੜਨ ਲਈ ਉਹ ਕਿਸਾਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨ ਲੈਂਦੇ? ਕਿਉਂਕਿ ਮੰਗਾਂ ਵੀ ਜਾਇਜ਼ ਨੇ ਕਿਸਾਨਾਂ ਦੀਆਂ, ਸਾਰਿਆਂ ਨੂੰ ਪਤਾ ਕੋਈ ਏਡੀ ਵੱਡੀ ਗੱਲ ਨਹੀਂ। ਜੇ ਸਰਕਾਰ ਚਾਹੇ ਤਾਂ ਉਹ ਇੱਕ ਦਿਨ ਦਾ ਕੰਮ ਹੈ ਜੀ, ਆਪਣੀਆਂ ਮੰਗਾਂ ਮੰਨ ਕੇ ਸਾਰਿਆਂ ਨੂੰ ਘਰਾਂ 'ਚ ਘੱਲ ਸਕਦੇ ਜੇ ਉਹ ਆਮ ਪਬਲਿਕ ਲਈ ਫਿਕਰਮੰਦ ਆ। ਪਰ ਆਪਾਂ ਇੱਥੇ ਇਹ ਕਹਿ ਸਕਦੇ ਵੀ ਸਰਕਾਰਾਂ ਨੂੰ ਉਹਨਾਂ ਦੀ ਜਾਂ ਜਿੰਨੇ ਉੱਥੇ ਅੰਦੋਲਨ ਵਿੱਚ ਗਏ ਉਹਨਾਂ ਦੀ ਕੋਈ ਪਰਵਾਹ ਨਹੀਂ, ਕਿਉਂਕਿ ਪਹਿਲਾਂ ਤਾਂ ਉਹ ਕਿਸਾਨਾਂ ਦੇ ਨਾਲ ਡਿਸਕਸ ਕਰਦੇ ਸੀ, ਮੀਟਿੰਗ ਕਰਦੇ ਸੀ, ਹੁਣ ਤਾਂ ਬਹੁਤ ਲੰਮੇ ਸਮੇਂ ਤੋਂ ਉਹਨਾਂ ਨੇ ਕੋਈ ਗੱਲ ਵੀ ਨਹੀਂ ਕੀਤੀ ਕਿਸਾਨਾਂ ਦੇ ਨਾਲ। ਇਸ ਕਰਕੇ ਜਿੱਦਾਂ ਸਰਕਾਰਾਂ ਦਾ ਬਹੁਤ ਵੱਡਾ ਇਹਦੇ ਵਿੱਚ ਦੋਸ਼ ਹੈ ਜੀ। ਜੀ, ਇਹ ਤਾਂ ਤੁਹਾਡੀਆਂ ਗੱਲਾਂ ਤੋਂ ਮੈਂ ਵੀ ਇੰਨਾ ਕੁ ਫਿਗਰ ਆਊਟ ਕਰ ਲਿਆ ਕਿ ਜਿਹੜਾ ਆਪਾਂ ਜੇ ਕਹੀਏ ਕਿ ਸਰਕਾਰਾਂ ਜਿਹੜੀਆਂ ਨੇ ਉਹ ਜੇ ਕੇਅਰ ਕਰਦੀਆਂ ਹੁੰਦੀਆਂ, ਤੇ ਜਿਹੜਾ 3500 ਦਾ ਟੀਕਾ ਉਹ ਹਾਂਜੀ 35,000 ਜਾਂ 40,000 'ਚ ਨਹੀਂ ਵਿਕ ਸਕਦਾ, ਕਿਉਂਕਿ ਸਰਕਾਰ ਚਾਹੇ ਤਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਆਪਣੇ ਬਲੈਕ ਆ ਜਾਂ ਕੋਈ ਕਾਨੂੰਨ ਗੈਰ ਕਾਨੂੰਨੀ ਕਾਰਵਾਈ ਆ ਜਾਂ ਕੋਈ ਚੀਜ਼ਾਂ ਗੈਰ ਕਾਨੂੰਨੀ ਹੈਨ, ਉਹਨੂੰ ਚੋਣ ਤਾਂ ਉਹ ਰੋਕ ਸਕਦੇ ਨੇ। ਲੇਕਿਨ ਜਿੱਥੇ ਤੱਕ ਮੇਰੀਆਂ ਤੁਹਾਡੀਆਂ ਗੱਲਾਂ ਮੈਂ ਸੁਣੀਆਂ, ਲੱਗਦਾ ਕਿ ਉਹ ਸਰਕਾਰ ਕਿਸੇ ਵੀ ਚੀਜ਼ ਬਾਰੇ ਕਾਰਵਾਈ ਨਹੀਂ ਕਰਨਾ ਚਾਹੁੰਦੀ, ਕਿਉਂਕਿ ਜਿੱਥੇ ਇੱਡੀ ਵੱਡੀ ਬਲੈਕ ਹੋ ਰਹੀ ਆ, ਜਿੱਥੇ 45 30,000 35,000 40,000 ਰੁਪਈਆ ਜਿਹੜਾ ਹੈ ਉਹ ਵਾਧੂ ਇੱਕ ਇਨਸਾਨ ਤੋਂ ਮੰਗਿਆ ਜਾ ਰਿਹਾ, ਜਿਹਦੇ ਕੋਲ ਹੈ ਨਹੀਂ ਹੈ ਉਹ ਕਿੱਥੋਂ ਦਊਗਾ, ਔਰ ਜਿਹਦੇ ਕੋਲ ਹੈ ਉਹਦੇ ਲਈ ਤਾਂ ਬਾਹਲੀ ਤੰਗੀ ਆ। ਉਹ ਇੱਕ ਬੰਦਾ ਲੈ ਲੈਂਦਾ, ਲੇਕਿਨ ਹਾਂਜੀ ਦੂਸਰਾ ਬੰਦਾ ਕਿੱਥੇ ਜਾਊਗਾ? ਇਹ ਸਾਰੀਆਂ ਚੀਜ਼ਾਂ ਨੂੰ ਜਦੋਂ ਤੁਸੀਂ ਤੋੜ ਮੋੜ ਕੇ ਦੇ ਜੀ ਹਾਂਜੀ, ਇੱਕ ਗੱਲ ਮੈਂ ਹੋਰ ਐਡ ਕਰਨਾ ਚਾਹੁੰਦਾ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ ਇੱਕ ਨਿਊਜ਼ ਬਹੁਤ ਵਾਇਰਲ ਹੋਈ ਸੀਗੀ, ਜੀ ਦਿੱਲੀ ਤੋਂ ਕੋਈ ਪੇਸ਼ੈਂਟ ਜਲੰਧਰ ਲਈ ਆਇਆ ਤੇ ਉਹਨਾਂ ਨੇ ਐਂਬੂਲੈਂਸ ਦਾ ਹੀ ਚਾਰਜ 85,000 ਦਿੱਤਾ, ਜਿਹੜਾ ਜੀ ਕਿ ਮੈਂ ਦੇਖਿਆ ਜਾਵੇ ਬਿਲਕੁਲ ਦੇਖੀ ਸੀ ਹਾਂਜੀ ਕਿ
ਕਿਉਂਕਿ ਇਹਦੇ ਵਿੱਚ ਜਿੱਦਾਂ ਹੁਣ ਜੇ ਸਰਕਾਰਾਂ ਚਾਹੁਣ ਤਾਂ ਉਹ ਕੁਛ ਵੀ ਕਰ ਸਕਦੇ ਆ ਜਿੱਦਾਂ, ਪਰ ਆਮ ਬੰਦਾ ਦੇਖ ਲਓ ਇੰਨਾ ਰੈਂਟ ਦੇ ਕੇ ਜਿੱਦਾਂ ਇੱਥੇ ਆਉਣਾ ਇਲਾਜ ਕਰਾਉਣ ਲਈ ਦੂਸਰੀਆਂ ਸਟੇਟਾਂ ਤੋਂ ਆਉਣਾ, ਕਿਉਂਕਿ ਜਲੰਧਰ ਜ਼ਿਲ੍ਹੇ ਵਿੱਚ ਬਹੁਤ ਸਾਰੇ ਹੋਸਪਿਟਲ ਬਹੁਤ ਵਧੀਆ ਵਧੀਆ ਨੇ, ਇੱਕ ਤਰ੍ਹਾਂ ਦੀ ਤਕਨੀਕ ਹੈ। ਜੀ, ਇਹ ਕਾਫੀ ਕਾਫੀ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਮੈਂ ਸੁਣਨ ਚ ਆਈਆਂ ਨੇ, ਲਿਆ ਚਾਹੀਦਾ। ਕਿ ਮੈਂ ਹਾਂਜੀ ਤੁਹਾਡੇ ਨਾਲ ਹੋਰ ਡਿਸਕਸ ਕਰਨੀਆਂ ਚਾਹੁੰਦਾ ਥੋੜਾ, ਜੇ ਤੁਹਾਡੇ ਕੋਲ ਸਮਾਂ ਹੈ ਤਾਂ ਜਰੂਰ ਇੰਤਜ਼ਾਰ ਕਰੋ, ਕਿਉਂਕਿ ਆਪਾਂ ਹੋਰ ਕਈ ਚੀਜ਼ਾਂ ਨੇ ਜਿਹੜੀਆਂ ਓਵਰ ਦਾ ਵੀਕਐਂਡ ਮਿਲਣ ਨੂੰ ਦੇਖੀਆਂ, ਉਹ ਸੁਣੀਆਂ ਵੀ, ਜਿਨ੍ਹਾਂ ਤੇ ਮੈਨੂੰ ਯਕੀਨ ਤਾਂ ਨਹੀਂ ਹੋ ਰਿਹਾ, ਲੇਕਿਨ ਫਿਰ ਵੀ ਤੁਸੀਂ ਇੰਡੀਆ ਦੇ ਵਿੱਚ ਬੈਠੇ ਹੋ, ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਉਹਨਾਂ ਬਾਰੇ। ਉਸ ਤੋਂ ਪਹਿਲਾਂ ਇੱਕ ਬੇੜਾ ਹੋ ਗਿਆ ਛੋਟੀ ਜਿਹੀ ਬ੍ਰੇਕ ਦਾ, ਬ੍ਰੇਕ ਲੈਂਦੇ ਹਾਂ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ। ਆਪਾਂ ਜ਼ਰੂਰ ਪੁੱਛਾਂਗੇ ਮਨਦੀਪ ਜੀ ਉਹਨਾਂ ਨੂੰ ਕਿ ਜਿਹੜਾ ਇੱਕ ਲੰਗਰ ਕਹਿੰਦੇ ਆਕਸੀਜਨ ਦਾ ਲਾਇਆ, ਜੇ ਆਕਸੀਜਨ ਇੰਡੀਆ ਦੇ ਵਿੱਚ ਨਹੀਂ ਹੈ, ਉਹ ਲੰਗਰ ਵਾਲਿਆਂ ਨੇ ਕਿੱਥੋਂ ਲੈ ਕੇ ਆਉਂਦੀ? ਜੇ ਉਹ ਲੰਗਰ ਵਾਲੇ ਲਿਆ ਸਕਦੇ ਨੇ, ਸਰਕਾਰ ਕਿਉਂ ਨਹੀਂ ਲਿਆ ਸਕਦੀ? ਔਰ ਹੋਰ ਬਹੁਤ ਚੀਜ਼ਾਂ ਨੇ, ਜਿਹੜੇ ਮੈਡੀਸਨ ਉਹ ਫ੍ਰੀ ਦੇ ਰਹੇ ਆ, ਔਰ ਇਹ ਕਹਿੰਦੇ ਉਹ ਬਲੈਕ ਦੇ ਵਿੱਚ ਹੋ ਰਹੀ ਆ, ਇਸੇ ਤਰ੍ਹਾਂ ਦੀਆਂ ਕਾਫੀ ਗੱਲਾਂ ਨੇ ਜਿਹੜੀਆਂ ਮੈਂ ਇੱਕ ਮਨਦੀਪ ਜੀ ਤੋਂ ਪੁੱਛਣਾ ਚਾਹੁੰਦਾ ਕਿ ਇਹ ਕਿਸ ਤਰ੍ਹਾਂ, ਉਹ ਕਿਸ ਤਰ੍ਹਾਂ ਦਾ ਢਾਂਚਾ ਬਣਿਆ ਹੋਇਆ ਇੰਡੀਆ ਦੇ ਵਿੱਚ ਕਿ ਸਰਕਾਰ ਕਹਿੰਦੀ ਆ ਚੀਜ਼ ਹੈ ਨਹੀਂ, ਲੇਕਿਨ ਪ੍ਰਾਈਵੇਟ ਲੋਕ ਉਹਦਾ ਲੰਗਰ ਲਾ ਰਹੇ ਨੇ। ਬੜੀ ਹੀ ਵੱਡੀ ਗੱਲ ਆ ਇਹ, ਇਹਨਾਂ ਤੋਂ ਪੁੱਛਾਂਗੇ ਕਿ ਇਹ ਇੱਕ ਇੰਡੀਆ ਹੀ ਹੈ ਜਿੱਥੇ ਅਸੰਭਵ ਹੋ ਸਕਦਾ ਕਿ ਇੱਕ ਪਾਰਟੀ ਕਹਿ ਰਹੀ ਆ ਕਿ ਇਹ ਚੀਜ਼ ਹੈ ਨਹੀਂ, ਦੂਸਰੀ ਪਾਰਟੀ ਕਹਿ ਰਹੀ ਅਸੀਂ ਮੁਫ਼ਤ ਦੇ ਰਹੇ ਹਾਂ। ਬੜੀ ਹੀ ਵੱਡੀ ਔਰ ਸੋਚਣ ਵਾਲੀ ਗੱਲ ਹੈ ਕਿ ਮੁਫ਼ਤ ਦੇਣ ਦੇ ਵਿੱਚ ਔਰ ਨਾ ਹੋਣ ਦੇ ਵਿੱਚ ਬੜਾ ਹੀ ਵੱਡਾ ਅੰਤਰ ਹੈ। ਇਸੇ ਤਰ੍ਹਾਂ ਤੁਸੀਂ ਦੇਖ ਰਹੇ ਹੋ ਜਸ ਟੀਵੀ। ਆਪਾਂ ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ, ਪਤਾ ਕਰਾਂਗੇ ਇਸ ਬਾਰੇ। ਜੀ, ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਨਿੱਘਾ ਸਵਾਗਤ ਹੈ ਸਾਰੇ ਦਰਸ਼ਕਾਂ ਦਾ। ਜਸ ਟੀਵੀ ਦੇਖ ਰਹੇ, ਆਪਾਂ ਫਿਰ ਗੱਲ ਉੱਥੇ ਆ ਕੇ ਮੁੱਕਦੀ ਹੈ ਕਿ ਕਈ ਜਿਹੜੀਆਂ ਗੱਲਾਂ ਨੇ ਉਹ ਦਿਮਾਗ ਦੇ ਵਿੱਚ ਕੁਐਸਚਨ ਬਣ ਜਾਂਦੀਆਂ ਨੇ ਕਿ ਇੱਕ ਮੁਲਕ ਇੱਕੋ ਹੀ ਹੈ, ਲੇਕਿਨ ਸਟੇਟਮੈਂਟਾਂ 4 ਜਾਂ 10 ਨੇ ਕਿ ਆਹ ਚੀਜ਼ ਇੱਦਾਂ ਹੋ ਰਹੀ ਹੈ, ਲੇਕਿਨ ਦੂਸਰੇ ਉਸੇ ਮੁਲਕ ਦੇ ਦੂਸਰੇ ਖੂੰਜੇ ਵਿੱਚ ਉਹ ਅਲੱਗ ਦੱਸ ਰਹੇ ਨੇ। ਔਰ ਜੇ ਉਸੇ ਖਬਰ ਨੂੰ ਲੈ ਕੇ ਆਪਾਂ ਪੰਜਾਬ ਆ ਜਾਈਏ ਤਾਂ ਉੱਥੇ ਲੋਕ ਅਲੱਗ ਨੇ, ਜੇ ਉਸ ਖਬਰ ਨੂੰ ਲੈ ਕੇ ਤੁਸੀਂ ਹਰਿਆਣੇ ਚਲੇ ਜਾਂਦੇ ਆ ਉਹ ਅਲੱਗ ਦੱਸਦੇ ਨੇ। ਇਹ ਇੱਕ ਮੁਲਕ ਦੇ ਵਿੱਚ ਅਲੱਗ ਅਲੱਗ ਖਬਰਾਂ ਜਾਂ ਅਲੱਗ ਅਲੱਗ ਸਟੇਟਮੈਂਟਾਂ ਦੇਣੀਆਂ ਉਹ ਮੇਰੇ ਬਸ ਤੋਂ ਬਾਹਰ ਆ। ਲੇਕਿਨ ਆਪਾਂ ਫਿਰ ਇੱਕ ਵਾਰ ਨਿੱਘਾ ਸਵਾਗਤ ਕਰਦੇ ਹਾਂ ਮਨਜੀਤ ਸਿੰਘ ਬਰਾੜ ਦਾ। ਬਰਾੜ ਸਾਹਿਬ, ਤੁਹਾਡਾ ਇੱਕ ਵਾਰ ਫਿਰ ਨਿੱਘਾ ਸਵਾਗਤ ਹੈ। ਤੇ ਜਿਹੜੀਆਂ ਆਪਾਂ ਗੱਲ ਕੀਤੀ ਸੀ ਕਿ ਮੈਂ ਤੁਹਾਨੂੰ ਇੱਦਾਂ ਦਾ ਵੀ ਨਹੀਂ ਕਿ ਆਮ ਪਬਲਿਕ ਤੋਂ ਹੀ ਕਈ ਗੱਲਾਂ ਜਿਹੜੀਆਂ ਪਤਾ ਲੱਗਦੀਆਂ ਨੇ, ਕਿ ਸ਼ਾਇਦ ਤੁਸੀਂ ਵੀ ਇੰਡੀਆ ਦੇ ਵਿੱਚੋਂ ਤੁਸੀਂ ਇਹ ਸੁਣਿਆ ਹੋਣਾ ਕਿ ਇੱਕ ਦੋ ਗੁਰੂ ਘਰਾਂ ਨੇ ਜਾਂ ਹੋਰ ਕਈ ਪ੍ਰਾਈਵੇਟ ਸੰਸਥਾ ਨੇ ਜਿਹੜਾ ਹੈ ਆਕਸੀਜਨ ਦਾ ਲੰਗਰ ਲਗਾਇਆ ਹੋਇਆ, ਕਿ ਉਹਨਾਂ ਨੂੰ ਆਕਸੀਜਨ ਕਿੱਥੋਂ ਮਿਲ ਰਹੀ ਆ? ਜਿਹੜੀਆਂ ਸਰਕਾਰਾਂ ਕੋਲ ਹੈ ਨੀ ਉਹ ਕਿੱਥੋਂ ਲਿਆ ਰਹੇ ਨੇ? ਦੇਖੇ, ਜਿਸ ਤਰ੍ਹਾਂ ਕਹਿੰਦੇ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਇੱਕ ਖਾਸ ਗੱਦੀ ਤੇ ਬਹਿ ਕੇ ਰਾਜ ਕਰਨ ਨੂੰ ਰਾਜ ਨਹੀਂ ਕਹਿੰਦੇ, ਲੋਕਾਂ ਦੇ ਦਿਲਾਂ ਤੇ ਜਿਹੜਾ ਰਾਜ ਕਰਨਾ ਉਹ ਅਸਲੀ ਰਾਜ ਆ। ਜਿਹੜਾ ਆਪਣੇ ਸਿੱਖ ਧਰਮ ਜਾਂ ਸਿੱਖ ਭਾਈਚਾਰਾ ਆ ਜੀ, ਇਹੋ ਹਰੇਕ ਚੀਜ਼ ਦਾ ਦਾਨ ਪੁੰਨ ਕਰਨ ਲਈ ਜਾਂ ਲੰਗਰ ਲਾਉਣ ਲਈ ਕੋਈ ਵੀ ਮੁਸੀਬਤ ਹੋਵੇ ਦੇਸ਼ ਵਿੱਚ ਸਭ ਤੋਂ ਮੋਹਰੇ ਹੁੰਦੇ ਆ। ਅਸਲੀ ਰਾਜ ਤਾਂ ਇਹੋ ਹੀ ਆ ਜੀ, ਲੋਕਾਂ ਦੇ ਦਿਲਾਂ ਤੇ ਰਾਜ ਕਰਨਾ। ਬਾਕੀ ਇਹ ਆ ਜਿਹੜੀ ਜਿੱਦਾਂ ਆਕਸੀਜਨ ਦੀ ਬਲੈਕ ਚੱਲਦੀ ਪਈ ਆ, ਜਿਹੜਾ ਸਿੱਖ ਭਾਈਚਾਰਾ ਉਹ ਬਲੈਕ 'ਚ ਲੈ ਕੇ ਆਮ ਲੋਕਾਂ ਨੂੰ ਫ੍ਰੀ ਦੇ ਰਿਹਾ, ਤਾਂ ਕਿ ਗੁਰਦੁਆਰਿਆਂ ਦੇ ਲੰਗਰ ਹਾਲਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਬੈੱਡ ਲਾ ਕੇ ਆਕਸੀਜਨ ਦੇ ਸਿਲੰਡਰ ਲਾ ਕੇ ਸਾਰੀਆਂ ਸਹੂਲਤਾਂ ਦਿੱਤੀਆਂ, ਤਾਂ ਕਿ ਆਮ ਲੋਕਾਂ ਨੂੰ ਇਹ ਸਹੂਲਤ ਮਿਲ ਸਕੇ। ਜੀ, ਉੱਥੇ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਉਹ ਸ਼ਾਇਦ ਹੋ ਸਕਦਾ ਬਲੈਕ ਲੈ ਹੋ ਰਿਹਾ ਮੈਂ, ਕਿਉਂਕਿ ਉੱਥੇ ਹੈ ਨਹੀਂ ਨਾ, ਤੁਸੀਂ ਉੱਥੇ ਹੋ, ਆਪਾਂ ਇੱਕ ਇਮੇਜਿਨ ਕਰ ਸਕਦੇ ਕਿ ਉਹ ਬਲੈਕ ਵਿੱਚ ਲੈ ਰਹੇ ਆ। ਲੇਕਿਨ ਕੁਐਸਚਨ ਉੱਥੇ ਆ ਕਿ ਉਹ ਜਦੋਂ ਕਈ ਨਿਊਜ਼ਾਂ ਸੁਣੀਆਂ, ਮਨਜੀਤ ਸਿੰਘ ਸਿਰਸਾ ਨੇ ਇੱਕ ਬਿਆਨ ਦਿੱਤਾ ਕਿ ਉਹਨਾਂ ਨੂੰ ਕਾਫੀ ਦੂਜੀਆਂ ਕਮਿਊਨਿਟੀਆਂ ਨੇ ਜਿੱਦਾਂ ਕਿ ਉਹ ਦੂਜੀਆਂ ਮੰਨਦੇ ਨੇ, ਮੈਂ ਇੰਡੀਆ ਦੇ ਵਿੱਚ ਜਿਹੜੇ ਲੋਕ ਰਹੇ ਮੈਂ ਸਾਰਿਆਂ ਨੂੰ ਇੱਕੋ ਭਾਈਚਾਰਾ ਮੰਨਦਾ, ਚਾਹੇ ਉਹ ਹਿੰਦੂ ਹੋਣ, ਸਿੱਖ ਹੋਣ ਜਾਂ ਮੁਸਲਮਾਨ ਹੋਣ। ਉਹਨਾਂ ਨੇ ਮਨਜੀਤ ਸਿੰਘ ਨੇ ਆਪ ਦੱਸਿਆ ਕਿ ਸਾਨੂੰ ਕਾਫੀ ਵੱਡੇ ਅਮਾਊਂਟ ਬਾਕੀ ਕਮਿਊਨਿਟੀਆਂ ਤੋਂ ਮਿਲੇ ਸੇਵਾ ਕਰਨ ਨੂੰ। ਇਹ ਕੀ ਗੱਲ, ਸਰਕਾਰਾਂ ਨਹੀਂ ਇੱਦਾਂ ਕਰ ਸਕਦੀਆਂ? ਨਹੀਂ, ਸਰਕਾਰਾਂ ਚਾਹੁਣ ਤਾਂ ਸਾਰਾ ਕੁਛ ਹੋ ਸਕਦਾ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਏਦਾਂ ਸੀ ਕਹਿੰਦੇ ਵੀ ਜਿਹੜੀ ਆਕਸੀਜਨ ਆ ਉਹ ਦੂਸਰਿਆਂ ਜਿੱਦਾਂ ਹੋਰਾਂ ਜਗ੍ਹਾ ਤੇ ਇਹਨਾਂ ਨੇ ਸਪਲਾਈ ਕੀਤੀ, ਜਦਕਿ ਆਪਾਂ ਨੂੰ ਜੇ ਪਤਾ ਹੋਵੇ ਵੀ ਆਹ ਚੀਜ਼ ਦੀ ਮੈਨੂੰ ਘਰ ਵਿੱਚ ਇੰਨੀ ਲੋੜ ਆ, ਮੈਂ ਆਪਣੇ ਲਈ ਉਨਾ ਸਟਾਕ ਰੱਖੂੰਗਾ, ਇਹਨਾਂ ਨੇ ਉਹ ਲਾਪਰਵਾਹੀ ਕੀਤੀ। ਉਹ ਆਕਸੀਜਨ ਜੇ ਆਪਾਂ ਸੋਚੀਏ ਕਿਸਮ ਦੀ ਵੇਚ ਕੇ ਇਹਨਾਂ ਨੇ ਸਰਕਾਰਾਂ ਨੇ ਆਪਣੇ ਲਈ ਪ੍ਰੋਫਿਟ ਲੈ ਲਿਆ, ਪਰ ਆਮ ਆਪਣੀ ਪਬਲਿਕ ਦੇ ਲਈ ਉਹ ਸਟਾਕ ਇਹਨਾਂ ਕੋਲੋਂ ਨਹੀਂ ਰੱਖ ਹੋਇਆ, ਜਾਂ ਕੋਈ ਇਹਨਾਂ ਦੀਆਂ ਹੋਰ ਕਮੀਆਂ ਹੋ ਸਕਦੀਆਂ, ਪਰ ਇਹਦੇ ਵਿੱਚ ਆਪਾਂ ਕਹਿ ਸਕਦੇ ਸਰਕਾਰ ਟੋਟਲੀ ਫ੍ਰੀ ਹੋ ਗਈ, ਜਿੱਦਾਂ ਸਾਰਾ ਜੋ ਕਸੂਰ ਆ ਆਪਾਂ ਉਹ ਸਰਕਾਰ ਦਾ ਹੀ ਕਹਿ ਸਕਦੇ ਨੇ। ਜੀ,
ਬਾਕੀ ਇਹਦੇ ਵਿੱਚ ਇਹ ਵੀ ਆ ਕਿ ਜੋ ਜਿਹੜੀ ਪਬਲਿਕ ਹੈ, ਮੈਨੂੰ ਲੱਗਦਾ ਕਿਤੇ ਨਾ ਕਿਤੇ ਪਬਲਿਕ ਦੀ ਵੀ ਥੋੜ੍ਹੀ ਅਣਗਹਿਲੀ ਹੈ ਕਿ ਜਦੋਂ ਕਿਤੇ ਵੀ ਕੋਈ ਸਰਕਾਰ ਇਦਾਂ ਦੀ ਕਰਦੀ ਹੈ ਆਉਣ ਵਾਲੀਆਂ ਚੋਣਾਂ 'ਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਵੀ ਕੋਈ ਮੰਤਰੀ ਤੁਹਾਡੇ ਤੋਂ ਵੋਟਾਂ ਮੰਗਣ ਆਉਂਦਾ ਜਾਂ ਉਹ ਆਪਣੇ ਬਾਰੇ ਦੱਸਣ ਆਉਂਦਾ, ਪ੍ਰਚਾਰ ਕਰਨ ਆਉਂਦਾ, ਜਿਹਨੂੰ ਅਸੀਂ ਰੈਲੀ ਕਹਿੰਦੇ ਹਾਂ, ਜਾਂ ਉਹ ਕਹਿੰਦਾ ਮੈਨੂੰ ਵੋਟਾਂ ਪਾਓ, ਕੀ ਤੁਹਾਡਾ ਕੀ ਖਿਆਲ ਹੈ, ਪਬਲਿਕ ਨੂੰ ਉਹਨੂੰ ਕੁਐਸਚਨ ਪੁੱਛਣੇ ਚਾਹੀਦੇ ਆ ਜਾਂ ਨਹੀਂ ਪੁੱਛਣੇ ਚਾਹੀਦੇ? ਹਾਂ ਜੀ, ਕਿਉਂਕਿ ਜਿਹੜਾ ਆਪਣਾ ਕਾਨੂੰਨੀ ਅਧਿਕਾਰ ਆ ਆਪਾਂ ਉਹਨਾਂ ਨੂੰ ਕੁਐਸਚਨ ਪੁੱਛ ਸਕਦੇ ਹਾਂ, ਏਡੀ ਕੋਈ ਵੱਡੀ ਗੱਲ ਨਹੀਂ। ਪਰ ਜਿੱਥੋਂ ਤੱਕ ਸਾਡੇ ਇੰਡੀਅਨ ਸਰਕਾਰ ਦੀ ਆ ਜਾਂਦੀ ਆ, ਮੇਰਾ ਮੰਨਣਾ ਇਹ ਆ ਕਿ ਜਦੋਂ ਤੱਕ EVM ਇਲੈਕਸ਼ਨ ਆ ਉਦੋਂ ਤੱਕ ਤੁਸੀਂ ਕਿਸੇ ਨੂੰ ਕੋਈ ਵੀ ਕੁਐਸਚਨ ਕਰੀ ਜਾਓ, ਜੋ ਮਰਜ਼ੀ ਤੁਸੀਂ ਉਹਨੂੰ ਵੋਟ ਪਾਓ ਚਾਹੇ ਨਾ ਪਾਓ, EVM ਦੇ ਨਾਲ ਉਹਨਾਂ ਨੇ ਉਹਨਾਂ ਨੂੰ ਆਮ ਬੰਦੇ ਦੀ ਲੋੜ ਨਹੀਂ, ਉਹਨਾਂ ਨੇ EVM ਦੇ ਨਾਲ ਜਿੱਤ ਹੀ ਜਾਣਾ। ਕਿਉਂਕਿ EVM ਜਿਹੜੀ ਆ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਇੱਦਾਂ ਦੇ ਡਿਪਾਰਟਮੈਂਟ ਆ ਜਿਨ੍ਹਾਂ ਨੇ ਉਹਨੂੰ ਫੇਕ, ਜਾਣੀ ਕਿ ਆਪਾਂ ਕਹਿੰਦੇ ਫੇਕ ਵੋਟ ਰਾਹੀਂ ਜਿੱਤਣ ਵਾਲਾ ਕਲੀਅਰ ਕਰਤਾ ਵੀ ਇਹਦੇ ਨਾਲ ਆਪਾਂ ਇਹਨੂੰ ਹੈਕ ਕਰ ਸਕਦੇ ਹਾਂ। ਪਰ ਪੇਪਰ ਵੈਲਡ ਰਾਹੀਂ ਜਿਹੜੀ ਵੋਟ ਹੁੰਦੀ ਆ ਉਦੋਂ ਤੱਕ ਬਹੁਤ ਹੱਦ ਤੱਕ ਕੰਟਰੋਲ ਕੀਤਾ ਜਾ ਸਕਦਾ। ਪਹਿਲਾਂ ਤਾਂ ਇੰਡੀਆ ਦੇ ਵਿੱਚ ਇਹ ਕਾਨੂੰਨ ਖਤਮ ਹੋਣਾ ਚਾਹੀਦਾ EVM ਵਾਲਾ। ਉਸ ਤੋਂ ਬਾਅਦ 'ਚ ਤੁਸੀਂ ਦੇਖਿਓ ਇੰਨਾ ਜ਼ਿਆਦਾ ਚੇਂਜਸ ਹੋਣਗੇ ਜਦੋਂ ਪਤਾ ਲੱਗ ਗਿਆ ਵੀ ਅਸੀਂ ਆਮ ਲੋਕਾਂ ਤੋਂ ਵੋਟ ਲੈ ਕੇ ਹੀ ਜਿੱਤਣਾ ਤੇ ਉਹਨਾਂ ਨੂੰ ਆਮ ਲੋਕਾਂ ਦੀਆਂ ਮੰਗਾਂ ਵੀ ਮੰਗਣੀਆਂ ਹੀ ਪੈਣੀਆਂ। ਜੀ, ਜਿੱਥੇ ਤੱਕ ਮੈਨੂੰ ਲੱਗਦਾ ਕਿ ਤੁਹਾਡੀਆਂ ਗੱਲਾਂ ਤੋਂ ਕਿ ਆਮ ਲੋਕਾਂ ਨੂੰ, ਮੈਨੂੰ ਤਾਂ ਲੱਗਦਾ ਕਿ ਉਹਨਾਂ ਨੂੰ ਆਪਣੇ ਅਧਿਕਾਰ ਹੀ ਨਹੀਂ ਪਤਾ। ਹਾਂਜੀ, ਕਿਉਂਕਿ ਇੱਥੇ ਅਸੀਂ ਵੀ ਦੇਖਦੇ ਹਾਂ ਬਹੁਤ ਸਾਰੇ ਇੱਦਾਂ ਦੇ ਕੇਸ ਹੁੰਦੇ ਆ ਜਿਹਦੇ ਵਿੱਚ 200-400 ਰੁਪਏ ਦੀ ਬੋਤਲ ਬਦਲੇ ਲੋਕੀ ਹੈ ਨਾ 5 ਸਾਲ ਦੀਆਂ ਜੋ ਕਮੀਆਂ ਸੀਗੀਆਂ ਉਹ ਭੁੱਲ ਕੇ ਵੋਟ ਪਾ ਦਿੰਦੇ ਆ। ਇਹ ਨਹੀਂ ਕਿ ਵੋਟਰ ਨਹੀਂ ਵਿਕਦੇ, ਬਹੁਤ ਹੱਦ ਤੱਕ ਵਿਕਦੇ ਆ ਆਪਣੇ ਲਾਲਚ ਲਈ ਜਾਂ ਕਿਸੇ ਵੀ ਤਰੀਕੇ ਨਾਲ ਆਪਾਂ ਕਹਿ ਸਕਦੇ, ਕਿਉਂਕਿ ਆਪਾਂ ਅਨਪੜ੍ਹ ਦਾ ਵੀ ਕਹਿ ਸਕਦੇ ਬਹੁਤ ਹੱਦ ਤੱਕ ਕਿ ਲੋਕੀ ਆਪਣੇ ਅਧਿਕਾਰਾਂ ਬਾਰੇ ਆਪ ਹੀ ਜਾਣੂ ਨਹੀਂ। ਜੀ, ਇਸੇ ਕਰਕੇ ਜਿਹੜੀ ਆਹ ਸਭ ਤੋਂ ਬਾਹਲੀ ਮੰਦਭਾਗੀ ਘਟਨਾ ਜਿਹਨੂੰ ਮੈਂ ਮੰਨਦਾ, ਜਿਹਨੂੰ ਮਾੜੀ ਗੱਲ ਮੰਨਦਾ, ਕਿ ਮੈਡੀਸਨ ਬਲੈਕ ਹੋ ਰਹੀ ਆ ਕਿ 3500 ਦਾ ਟੀਕਾ 3500 ਤੋਂ ਲੈ ਕੇ 50,000 ਵਿੱਚ ਵਿਕ ਰਿਹਾ। ਜੇ ਤੁਸੀਂ ਲਵਾਇਆ, ਮੈਨੂੰ, ਮੈਂ ਜਿੱਥੇ ਤੱਕ ਜਾਣਦਾ ਕਿ ਤੁਹਾਡੇ, ਤੁਹਾਨੂੰ ਪੁੱਛਣਾ ਵੀ ਚਾਹਾਂਗਾ ਕਿ ਤੁਹਾਡੇ ਜ਼ਰੂਰ ਬਾਹਰਲੇ ਮੁਲਕਾਂ ਦੇ ਵਿੱਚ ਸੰਬੰਧ ਹੋਣਗੇ, ਅਮੈਰੀਕਾ, ਕੈਨੇਡਾ ਜਾਂ ਕਿਤੇ ਵੀ ਤੁਹਾਡੇ ਭੈਣ ਭਾਈ ਜ਼ਰੂਰ ਹੋਣਗੇ ਜਿਨ੍ਹਾਂ ਤੋਂ ਤੁਹਾਨੂੰ ਜ਼ਰੂਰ ਹੈਲਪ ਮਿਲੀ ਹੋਊਗੀ। ਹਾਂਜੀ, ਕਿਉਂਕਿ ਮੈਂ ਮੇਰਾ ਕਾਰੋਬਾਰ ਵੀ ਜਿਹੜਾ ਇੱਥੇ ਹੈਗਾ ਖੇਤੀ ਦੇ ਨਾਲ ਸੰਬੰਧ ਹੀ ਆ, ਤੇ ਥੋੜ੍ਹੀ ਜਿਹੀ ਖੇਤੀ ਕਰਕੇ ਘਰ ਦਾ ਗੁਜ਼ਾਰਾ ਕਰੀ ਜਾਂਦੇ, ਜਿੱਦਾਂ ਬੱਚਿਆਂ ਨੂੰ ਸਕੂਲੇ ਪੜ੍ਹਾਉਣਾ, ਹੋਰ ਖਰਚੇ ਘਰਾਂ ਦੇ। ਇੱਕ ਗੱਲ ਮੈਂ ਹੋਰ ਐਡ ਕਰਨੀ ਚਾਹੁੰਦਾ, ਇੱਥੇ ਜਿਹੜੇ ਇੰਨੇ ਜ਼ਿਆਦਾ ਖਰਚੇ ਆ ਉਹ ਤੁਸੀਂ ਥੋੜ੍ਹੇ ਵਾਲੇ ਕਾਰੋਬਾਰ ਤੋਂ ਪੂਰੇ ਨਹੀਂ ਕਰ ਸਕਦੇ। ਬਿਜਲੀ ਦੇ ਬਿੱਲ ਲਾ ਲਓ, ਹੋਰ ਆਪਣਾ ਗਰੋਸਰੀ ਦਾ ਸਮਾਨ ਲਾ ਲਓ ਜਾਂ ਕਿੱਦਾਂ। ਪਰ ਮੇਰੇ ਜਿੱਦਾਂ ਮੈਂ ਸੋਚਦਾ ਵੀ ਸਾਡੀ ਫੈਮਿਲੀ ਜਿੱਦਾਂ USA 'ਚ ਸੈਟਲ ਆ, ਉਹਨਾਂ ਨੇ ਸਾਡੀ ਹੈਲਪ ਕੀਤੀ, ਮੈਨੂੰ ਆਸ ਸੀਗੀ ਕਿ ਵੀ ਮੇਰਾ ਕਿਸੇ ਨਾ ਤਰੀਕੇ ਨਾਲ ਵੀ ਇਲਾਜ ਹੀ ਹੋ ਜਾਣਾ। ਪਰ ਆਮ ਲੋਕੀ ਜਾ ਕੇ ਰੇਹੜੀ ਵਾਲਾ ਲਾ ਲਓ, ਕੋਈ ਹੋਰ ਲਾ ਲਓ, ਲੇਬਰ ਤਬਕਾ ਲਾ ਲਓ, ਜਿਹਨਾਂ ਦੇ ਬਾਹਰ ਹੈ ਨਹੀਂ, ਉਹਨਾਂ ਨੂੰ ਪ੍ਰੋਬਲਮ ਇੱਥੇ ਹੀ ਆਉਂਦੀ ਕਿ ਉਹ ਫਾਈਨੈਂਸ਼ਲੀ ਇਹ ਇਲਾਜ ਨਹੀਂ ਕਰ ਸਕਦੇ। ਇਸੇ ਕਰਕੇ ਜਿਹੜੀ ਮੌਤ ਦਰ ਇੱਥੇ ਵੱਧ ਰਹੀ ਆ, ਇਸੇ ਕਰਕੇ ਮੈਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਮੰਗ ਕਰਦਾ ਸੀ ਕਿ ਸਰਕਾਰ ਨੂੰ ਚਾਹੀਦਾ ਵੀ ਇਹ ਇੰਜੈਕਸ਼ਨ ਹਰੇਕ ਹੋਸਪਿਟਲ ਨੂੰ ਫ੍ਰੀ ਆਫ ਕੋਸਟ ਅਪਲਾਈ ਕੀਤਾ ਜਾਵੇ ਤਾਂ ਕਿ ਸਾਰੇ ਸਿਹਤਮੰਦ ਰਹਿ ਸਕੇ। ਜੀ, ਜਿਹੜੇ ਪਿੰਡ ਵਿੱਚ ਤੁਸੀਂ ਰਹਿ ਰਹੇ ਹੋ, ਤੁਹਾਡਾ ਕਿੰਨਾ ਕੁ ਮੰਨਣਾ ਕਿ ਕਿੰਨੇ ਕੁ ਪਰਸੈਂਟ ਉੱਥੇ ਲੋਕੀ ਨੇ ਜਿਹਨੇ, ਜਿਹੜੇ ਇਹ ਟੀਕਾ ਨਹੀਂ ਅਫੋਰਡ ਕਰ ਸਕਦੇ 35-40 ਹਜ਼ਾਰ ਦਾ? ਆਲਮੋਸਟ 80% ਲੋਕੀ ਆ ਜਿਹੜੇ ਪਿੰਡਾਂ ਦੇ ਵਿੱਚ ਨਹੀਂ ਅਫੋਰਡ ਕਰ ਸਕਦੇ। 20% ਹੁੰਦੇ ਆ ਵੀ ਜਿਹਨਾਂ ਦਾ ਕਾਰੋਬਾਰ ਵਧੀਆ ਜਾਂ ਜਿਹਨਾਂ ਦੇ ਫੈਮਿਲੀ ਮੈਂਬਰ ਬਾਹਰ ਰਹਿੰਦੇ ਆ, ਉਹ 20% ਹੀ ਆ, ਬਾਕੀ 80% ਲੋਕੀ ਪਿੰਡਾਂ ਦੇ ਵਿੱਚ ਇਹ ਨਹੀਂ ਇਲਾਜ ਕਰਾ ਸਕਦੇ। ਜੀ, ਫਿਰ ਦੇਖੋ ਕਿੱਡੀ ਮਾੜੀ ਗੱਲ ਆ ਇਹ ਕਿ 80% ਇੱਕ ਪਿੰਡ ਦੇ ਵਿੱਚ, ਬਾਕੀ ਪਿੰਡਾਂ ਦੇ ਵਿੱਚ ਜਿਹੜਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਲੰਧਰ ਏਰੀਆ, ਜਿਹੜੇ ਹੋਰ ਕਿਹੜੇ ਏਰੀਏ ਨੇ ਜਿੱਥੇ ਪਿੰਡ ਦੇ ਵਿੱਚ 100% ਵੀ ਹੋਣਗੇ ਮੈਨੂੰ ਲੱਗਦਾ? ਹਾਂਜੀ, ਬਹੁਤ ਸਾਰੇ ਏਰੀਏ ਹੈਗੇ ਆ, ਜਿੱਦਾਂ ਹੁਣ ਆਪਣੇ ਮੋਗਾ ਸਾਈਡ ਲਾ ਲਓ ਜਾਂ ਹੋਰ ਉਧਲੀ ਸਾਈਡ ਦੇ ਜਿਹੜੇ ਆਲੇ ਦੁਆਲੇ ਦੇ ਏਰੀਏ ਆ ਉਹ, ਕਿਉਂਕਿ ਜਲੰਧਰ ਜ਼ਿਲ੍ਹਾ ਬਹੁਤ ਚਿਰ ਪਹਿਲਾਂ ਬਾਹਰ ਜਾਣ ਕਰਕੇ ਇੱਧਰੋਂ ਬਹੁਤ ਏਰੀਆ USA, ਇੰਗਲੈਂਡ, ਕੈਨੇਡਾ ਸੈਟਲ ਹੋਏ ਕਰਕੇ ਉਹਨਾਂ ਦੇ ਪਿੱਛੇ ਫੈਮਿਲੀ ਮੈਂਬਰ ਆ। ਪਰ ਜੇ ਆਪਾਂ ਇਸ ਗੱਲ ਨੂੰ ਲੈ ਕੇ ਚੱਲੀਏ, ਕਿਉਂਕਿ ਬਾਹਰ ਜਾ ਕੇ ਵੀ ਮਿਹਨਤ ਕੀਤੀ, ਉਹਨਾਂ ਦੇ ਆਪਣੇ ਖਰਚੇ ਵੀ ਆ, ਹਰ ਕੋਈ ਪੈਸੇ ਇੰਨੇ ਨਹੀਂ ਪਾ ਸਕਦਾ ਕਿ ਹਰੇਕ ਦਾ ਇਲਾਜ ਹੋ ਸਕੇ। ਪਰ ਫਿਰ ਵੀ ਮੈਂ ਇੱਥੇ NRI ਵੀਰਾਂ ਦਾ ਜਾਣੀ ਕਿ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਹਨਾਂ ਨੇ ਆਪਣੇ ਪਿੰਡ ਪੱਧਰ ਦੇ ਪਿੰਡਾਂ ਦੇ ਵਿੱਚ ਆਮ ਲੋਕਾਂ ਦਾ ਇਲਾਜ ਕਰਾਉਣ ਲਈ ਗੁਰਦੁਆਰੇ ਕਮੇਟੀਆਂ ਨੂੰ ਪੈਸੇ ਪਾਏ ਜਾਂ ਹਰੇਕ ਤਰ੍ਹਾਂ ਦੀ ਹੈਲਪ ਕੀਤੀ ਕਿ ਵੀ ਆਮ ਲੋਕਾਂ ਨੂੰ ਸਹੂਲਤ ਮਿਲ ਸਕੇ। ਪਰ ਫਿਰ ਵੀ ਬਹੁਤ ਜਗ੍ਹਾ ਤੇ ਇੱਦਾਂ ਆ ਵੀ ਹਰੇਕ ਦੇ ਆਪਣੇ ਖਰਚੇ ਹੋਣ ਕਰਕੇ ਕਈ ਜਗ੍ਹਾ ਕਈ ਲੋਕੀ ਨਹੀਂ ਵੀ ਪਾ ਸਕਦੇ। ਜੀ,
ਮੇਠੀ ਮੇਰਾ ਵੀ ਇਹੀ ਮੰਨਣਾ ਕਿ ਜਿੱਥੇ ਸਾਡੇ ਇੱਕ ਇੰਡੀਆ ਦੇ ਪ੍ਰਧਾਨ ਮੰਤਰੀ ਦਾ ਇੱਕ ਵੇਲੇ ਦਾ ਖਰਚਾ 40 ਤੋਂ 80 ਹਜ਼ਾਰ ਹੋ ਸਕਦਾ, ਕੀ ਉਹਨੂੰ ਘੱਟ ਨਹੀਂ ਕੀਤਾ ਜਾ ਸਕਦਾ? ਜਾਂ ਜਿੱਥੇ ਇੱਕ ਕੋਈ ਹਾਂਜੀ, ਜੀ ਇੱਥੇ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ। ਜਿੱਦਾਂ ਆਮ ਲੋਕਾਂ ਨੂੰ ਦਬਾਇਆ ਜਾ ਰਿਹਾ, ਜਿਵੇਂ ਪਹਿਲਾਂ ਸੀਗੇ ਕਹਿੰਦੇ ਵੀ ਤੁਸੀਂ ਸਿਲੰਡਰ ਦੀ ਸਬਸਿਡੀ ਛੱਡੋ, ਇੱਥੇ ਮੈਂ ਇਹ ਕਹਿਣਾ ਚਾਹੁੰਦਾ ਵੀ ਛੋਟੇ ਛੋਟਿਆਂ ਨਾਲੋਂ ਵਧੀਆ ਆ ਵੀ ਜਿਹੜੇ MP MLA ਆ ਜਾਂ ਹੋਰ ਮੰਤਰੀ ਆ ਜਿਹੜੇ ਉਹਨਾਂ ਨੂੰ ਸਰਕਾਰੀ ਭੱਤੇ ਮਿਲਦੇ ਆ, ਜਿਹਨਾਂ ਵਿੱਚ ਜੀ ਬਹੁਤ ਸਾਰੇ ਖਰਚੇ ਆ ਤੇ ਉਹ ਬਹੁਤ ਤਕੜਾ ਬਜਟ ਆ ਜਿਹੜਾ ਉਹਨਾਂ ਨੂੰ ਸਰਕਾਰ ਜਿੱਦਾਂ ਦਿੰਦੀ ਆ। ਮੈਨੂੰ ਲੱਗਦਾ ਵੀ ਸਰਕਾਰ ਨੂੰ ਉਹਨਾਂ ਸਾਰਿਆਂ ਦਾ ਬੰਦ ਕਰ ਦੇਣਾ ਚਾਹੀਦਾ। ਜੀ ਤੇ ਦੂਸਰਾ, ਜਦੋਂ ਹੁਣ ਲੋਕਡਾਊਨ ਲਾਤਾ, ਆਮ ਲੋਕੀ ਘਰਾਂ 'ਚ ਵਰਦੇ ਆ, ਸਰਕਾਰ ਨੂੰ ਚਾਹੀਦਾ ਜਿਹੜਾ ਬਿਜਲੀ ਦਾ ਬਿੱਲ ਆ ਮਹੀਨੇ 2 ਮਹੀਨੇ ਦਾ ਜੋ ਵੀ ਬਿੱਲ ਆ ਉਹ ਮਾਫ ਕਰ ਦਿੱਤਾ ਜਾਵੇ। ਜੀ ਰਾਸ਼ਨ ਲਈ ਆਮ ਪਬਲਿਕ ਜਿਹੜੀ ਆ ਨਹੀ�ं ਲੈ ਸਕਦੇ, ਉਹ ਪਿੰਡ ਦੇ ਸਰਪੰਚਾਂ ਤੋਂ ਉਹਨਾਂ ਦੀ ਲਿਸਟ ਬਣਾ ਕੇ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਏ ਜਾਣ ਤਾਂ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਕਰ ਸਕਣ। ਇਸ ਜੀ ਤਰ੍ਹਾਂ ਮੈਨੂੰ ਲੱਗਦਾ ਕੰਟਰੋਲ 'ਚ ਕੀਤਾ ਜਾ ਸਕਦਾ, ਲੋਕੀ ਘਰਾਂ 'ਚ ਵੀ ਮਿਲਣਗੇ, ਉਹਨਾਂ ਦਾ ਖਰਚਾ ਪਾਣੀ ਵੀ ਚੱਲ ਜਾਣਾ ਤੇ ਉਹਨਾਂ ਦੇ ਉੱਪਰ ਕਿਸੇ ਤਰੀਕੇ ਦਾ ਬੋਝ ਵੀ ਨਹੀਂ ਪੈਣਾ। ਜੀ ਸਿਰਫ ਰਣਦੀਪ ਸਿੰਘ, ਆਮ ਲੋਕੀ ਉਦੋਂ ਹੀ ਬਾਹਰ ਨਿਕਲਦੇ ਆ ਜਦੋਂ ਉਹਨਾਂ ਦੀ ਕਿਸੇ ਬੰਨੇ ਪੇਸ਼ ਨਹੀਂ ਚੱਲਦੀ, ਉਹਨਾਂ ਦੇ ਖਰਚੇ ਨਹੀਂ ਪੂਰੇ ਹੁੰਦੇ, ਤੇ ਉੱਪਰੋਂ ਜੀ ਇਦਾਂ ਬਿਜਲੀ ਦੇ ਬਿੱਲ ਹੋ ਗਏ ਜਾਂ ਰਾਸ਼ਨ ਪਾਣੀ ਜਿਹੜਾ ਉਹਦੇ ਖਰਚੇ ਹੋ ਗਏ, ਉਹਨਾਂ ਕਰਕੇ ਉਹਨਾਂ ਨੂੰ ਘਰੋਂ ਨਿਕਲਣਾ ਹੀ ਪੈਂਦਾ, ਉਹਨਾਂ ਦੀ ਵੀ ਮਜਬੂਰੀ ਆ। ਜੀ ਬਰਾੜ ਸਾਹਿਬ, ਤੁਹਾਡੀ ਬਹੁਤ ਵਧੀਆ ਸੋਚ ਹੈ ਇਹ। ਮੈਂ ਚਾਹੂੰਗਾ ਕਿ ਹੋਰ ਵੀ ਲੋਕੀ ਜਿੰਨੇ ਵੀ ਤੁਹਾਨੂੰ ਸੁਣ ਰਹੇ ਨੇ ਇਸ ਵੇਲੇ ਜਸ ਟੀਵੀ ਤੇ, ਕਿਸੇ ਵੀ ਪਿੰਡ ਵਿੱਚ ਜਾਂ ਕਿਸੇ ਵੀ ਸ਼ਹਿਰ ਵਿੱਚ ਜਾਂ ਕਿਸੇ ਹੋਰ ਕੰਟਰੀ ਵਿੱਚ ਵੀ ਤੁਸੀਂ ਸੁਣ ਰਹੇ ਹੋ, ਜ਼ਰੂਰ ਇਹ ਜਿਹੜਾ ਮੈਸੇਜ ਹੈ ਅੱਗੇ ਤੱਕ ਪਹੁੰਚਾਓ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਚਲੋ ਬਿੱਲ ਤਾਂ ਦੂਰ ਦੀ ਗੱਲ ਹੈ, ਹੋਰ ਤਾਂ ਹੈਲਪ ਦੂਰ ਦੀ ਗੱਲ ਹੈ। ਜਿਹੜਾ ਆ ਮੈਡੀਸਨ ਹੈ ਜੋ ਕਿ ਬਰਾੜ ਸਾਹਿਬ ਨੇ ਦੱਸਿਆ ਕਿ ਉਹ ਲਾਉਣ ਦੇ ਨਾਲ ਉਹਨਾਂ ਨੂੰ ਬਹੁਤ ਹੀ ਵੱਡੀ ਰਿਲੀਫ ਮਿਲੀ, ਉਹ ਜਿਹੜੀ ਮੈਡੀਸਨ ਹੈ ਮੈਂ ਜ਼ਰੂਰ ਜੀ ਜਸ ਟੀਵੀ ਦੇ ਮਾਧਿਅਮ ਰਾਹੀਂ ਸਰਕਾਰ ਤੱਕ ਜੇ ਕੋਈ ਵੀ ਬੰਦਾ ਮੇਰਾ ਮੈਸੇਜ ਪਹੁੰਚਾ ਸਕੇ ਜ਼ਰੂਰ ਪਹੁੰਚਾਵੇ ਕਿ ਕਮ ਸੇ ਕਮ ਇੰਨੀ ਸ਼ਰਮ ਕਰਨੀ ਚਾਹੀਦੀ ਹੈ ਕਿ ਇਹ ਜਿਹੜਾ ਮੈਡੀਸਨ ਹੈ ਇਹ ਤਾਂ ਤੁਸੀਂ ਫ੍ਰੀ ਕਰੋ, ਫ੍ਰੀ ਆਫ ਕੋਸਟ ਹਰ ਹਸਪੀਟਲ ਕੋ ਹੋਵੇ, ਤਾਂ ਕਿ ਹਰ ਜਿਹੜਾ ਇੱਕ ਹਰ ਜਿਹੜਾ ਰਹਿਣ ਵਾਲਾ ਬਸਿੰਦਾ ਹੈ ਇੰਡੀਆ ਦਾ ਉਹ ਇਹ ਮੈਡੀਸਨ ਲਵਾ ਸਕੇ। ਔਰ ਦੂਸਰਾ ਜਿਹੜੀ ਗੱਲ ਕਰਾਂਗੇ ਸਿੱਖ ਕਮਿਊਨਿਟੀ ਦੀ ਜਾਂ ਹਿੰਦੂ ਕਮਿਊਨਿਟੀ ਦੀ ਜਾਂ ਆਪਾਂ ਮੁਸਲਿਮ ਕਮਿਊਨਿਟੀ ਦੀ ਜਾਂ ਬੁੱਧਾ ਦੀ ਕਮਿਊਨਿਟੀ ਕੋਈ ਵੀ ਹੋਵੇ, ਸਾਨੂੰ ਸਭ ਤੋਂ ਪਹਿਲਾਂ ਇੱਕ ਹਰ ਇੱਕ ਬੰਦੇ ਨੂੰ ਦੂਸਰੇ ਬੰਦੇ ਨੂੰ ਇਨਸਾਨੀਅਤ ਤੌਰ ਤੇ ਦੇਖਣਾ ਚਾਹੀਦਾ ਹੈ ਕਿ ਇਨਸਾਨੀਅਤ ਦਾ ਕੀ ਫਰਜ਼ ਹੈ। ਇਨਸਾਨੀਅਤ ਦਾ ਫਰਜ਼ ਇਹ ਹੈ ਸਪੈਸ਼ਲੀ ਸਰਕਾਰ ਜਿਹੜੇ MLA ਜਾਂ ਮੰਤਰੀ ਜਿੰਨੇ ਵੀ ਨੇ ਜੋ ਇੱਥੇ ਅਸੀਂ ਦੇਖਦੇ ਹਾਂ ਜੋ ਇੱਥੇ ਸਰਕਾਰਾਂ ਕਰਦੀਆਂ ਨੇ ਕਿ ਉਹ ਇੱਕ ਇਨਸਾਨ ਨੂੰ ਪ੍ਰਾਇਓਰਟੀ ਦਿੰਦੇ ਨੇ ਨਾ ਕਿ ਪੈਸੇ ਨੂੰ। US ਦੇ ਵਿੱਚ ਚਲੇ ਜਾਓ, ਕੈਨੇਡਾ ਦੇ ਵਿੱਚ, ਕਾਫੀ ਮੁਲਕਾਂ ਦੇ ਵਿੱਚ ਜਿੱਥੇ ਇਨਸਾਨੀਅਤ ਨੂੰ ਪ੍ਰਾਇਓਰਟੀ ਦਿੱਤੀ ਜਾਂਦੀ ਆ। ਇਨਸਾਨੀਅਤ ਨੂੰ ਪ੍ਰਾਇਓਰਟੀ ਦੇਣ ਦਾ ਮਤਲਬ ਆ ਕਿ ਕੋਈ ਵੀ ਚੀਜ਼ ਜਿਹੜੀ ਆ ਉਹ ਹਰ ਇੱਕ ਲੈਵਲ ਦਾ ਬੰਦਾ ਜਿਹੜਾ ਖਰੀਦ ਸਕੇ, ਤਾਂ ਕਿ ਜਿਹਨੂੰ ਅਸੀਂ ਇੱਥੇ ਹੋਮਲੈਸ ਕਹਿੰਦੇ ਹਾਂ, ਜੇ ਘਰ ਬਾਰ ਵੀ ਨਹੀਂ ਉਹਨੂੰ ਵੀ ਮੈਡੀਸਨ ਕਦੀ ਵੀ ਕੋਸਟ ਨਹੀਂ ਕਰਦੀ, ਉਹ ਫ੍ਰੀ ਆਫ ਕੋਸਟ ਉਹਨੂੰ ਮੈਡੀਸਨ ਦਿੰਦੇ ਆ। ਮੈਂ ਜ਼ਰੂਰ ਫਿਰ ਇੱਕ ਵਾਰੀ ਧੰਨਵਾਦ ਕਰਦਾ ਮਨਦੀਪ ਬਰਾੜ ਸਿੰਘ ਜੀ, ਤੁਹਾਡਾ ਜਿਹੜਾ ਤੁਸੀਂ ਆ ਕੇ ਇੰਨਾ ਵੱਡਾ ਖੁਲਾਸਾ ਕੀਤਾ ਕਿ ਖੁਦ ਵੀ ਪੀੜਤ ਸੀ ਅਤੇ ਮੈਡੀਸਨ ਬਾਰੇ ਵੀ ਦੱਸਿਆ, ਸਰਕਾਰਾਂ ਬਾਰੇ ਵੀ ਦੱਸਿਆ। ਹੋਰ ਵੀ ਜੇ ਕੋਈ ਮੇਰਾ ਵੀਰ ਪਿੰਡ ਦੇ ਵਿੱਚ ਬੈਠਾ ਜਾਂ ਕਿਸੇ ਵੀ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ ਕੋਈ ਐਸੀ ਖਬਰ ਸਾਨੂੰ ਪਹੁੰਚਾਉਣੀ ਚਾਹੁੰਦਾ ਜਿਹੜਾ ਸੋਚਦਾ ਕਿ ਉਹ ਨਹੀਂ ਆ ਸਕਦੀ ਲੇਕਿਨ ਉਹ ਗਲਤ ਆ, ਮੇਰਾ ਜੋ ਫੋਨ ਹੈ 317-538-5385, ਇੱਥੇ ਵਟਸਐਪ 'ਤੇ ਵੀ ਮੈਸੇਜ ਆਉਂਦੇ ਨੇ, ਔਰ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ brad@jasbroadcasting.com ਜਾਂ info@jasbroadcasting.com ਈਮੇਲ ਕਰਕੇ ਵੀ ਸਾਨੂੰ ਦੱਸ ਸਕਦੇ ਹੋ। ਕਿਸੇ ਤਰ੍ਹਾਂ ਦੀ ਵੀ ਗੱਲਬਾਤ ਕਰਨੀ ਚਾਹੁੰਦੇ ਹੋ ਜਾਂ ਮੈਸੇਜ ਦੇਣਾ ਚਾਹੁੰਦੇ ਹੋ, ਜ਼ਰੂਰ ਸਾਨੂੰ ਇਹਨਾਂ ਨੰਬਰਾਂ 'ਤੇ ਈਮੇਲ 'ਤੇ ਜੁੜਿਆ ਕਰੋ। ਅਸੀਂ ਹਰ ਮੰਡੇ ਅਤੇ ਟਿਊਜ਼ਡੇ 11 ਤੋਂ 12 ਲਾਈਵ ਸ਼ੋਅ ਲੈ ਕੇ ਆਉਂਦੇ ਹਾਂ। ਅੱਜ ਦਾ ਜਿਹੜਾ ਸ਼ੋਅ ਆਪਾਂ ਇੱਥੇ ਹੀ ਸਮਾਪਤ ਕਰਾਂਗੇ ਅਤੇ ਮਿਲਾਂਗੇ ਜ਼ਰੂਰ ਨੈਕਸਟ ਮੰਡੇ ਟਿਊਜ਼ਡੇ। ਧੰਨਵਾਦ।